वाहेगुरु जी का खालसा, वाहेगुरु जी की फतेह। सात संग दिया पावन घड़ियां दा सुहावने मौसम विच आप जी आनंद माण रहे हो। सतगुरां दी बख्शिश द्वारा ही यह समा प्राप्त होंदा है। आओ इन्हां घड़ियां नूं सफलिया करिए। चल रहे प्रवाहां दे विचों आप जी ने सरवण कीता सी, गुरु तेग बहादुर साहब जी की शहादत तो बाद गुरु कलगीधर पातशाह तख्त ते सुभाजमान हुए। पंथ खालसा साजिया, सरबंस दानी पिता ने हसदा वसदा आनंदपुर छड़ दिता। चार जगह के टोटे टुकड़े टुकड़े हो गए। पिता जी दे वांग मां गुजरी, शहादत का जाम पी गए। सब कुछ छड़ के तख्तां दा मालक फकीरां दे वांग नंगे पैर तुरिया। इस सफर दौरान चलते चलते सतगुरु जी अबचल नगर नादेड़ की धरती ते आए। कई साल इत्थे भी खेडां होईयां। खेड बनाई तां दा परित्याग कीता। इन्हां सारे प्रकरणां नूं आप जी ने बड़ी श्रद्धा सहित सरवण कीता। मनोवृत्तियां नूं एकाग्रचित करिए। आसीस बख्शो, गज बज के आखो जी सतनाम श्री वाहे गुरु साहिब जी। सतनाम श्री वाहे गुरु साहिब जी। रहे जामने जाम सब जब सचखंड पहुंचे श्री गुर तब। भाई राम कोई अगमी विस्माद विच बैठ इस पावन कथा नूं वर्णन कर रहे हैं। कलगियां वाले प्रीतम गुरु ग्रंथ साहिब सच्चे पातशाह नूं गुरगद्दी बख्श के राम दे पहले पैर पातशाह सचखंड जागरज गुरु पातशाह का भेद किसी को नहीं लगता। नांदेड़ की धरती का नाम मुड़ के अबचल नगर पिया। सतगुरां के शरीर के संस्कार तो बाद अंगीठे तो कुछ भी प्राप्त ना होया। इसे धरती तो दशमेश पिता ने बाबा बंदा सिंह बहादुर थाप के भेजा, जो एक दुनिया का डरपोक आदमी सी, वैरागी साधु सी, साधु कीड़ियां जंगा लड़ते हैं। पर जिस दिन कलगीधर प्रीतम का थापड़ा मिलिया, वो एक मस्त मौला साधु शस्त्रधारी हो गया।
चढ़ के आया पंजाब की धरती ते सरहंद समाणा सढौला जिथे जिथे मुगलां दियां गढ़ सन ठारां सन उजाड़ दित्तियां सारियां खालसे पंथ का राज कायम किया वो भी अबचल नगर तो चले बाई धार के राजे जिहड़े बचे खुचे जिन्हां धोखे कमाए सी कल्ला कल्ला फड़ के सुधिया कल्ला दशमेश पिता जी के शरीर करके जाने तो बाद गुरु ग्रंथ साहिब महाराज ने गुरु थापे खालसा पंथ गुरु ग्रंथ दी तापिया है अब चल नगर नाम शुभ थान पयो देहरा जोत महान इस थान ते सिख संगतां ने सतगुरां दे प्यार विच देहरा बनाया थड़ा बनाया पर पातशाह ने कहा सी साडी याद रख जिन्हां दीआं यादां दिलां विच होण उन्हां दीआं यादां बनाउण दी लोड़ नहीं गुरु सदा वसदा है हर थां ते वसदा है हर दम हर पल वसदा है पर फिर भी महाराजा रणजीत सिंह ने अपने प्यारे सतगुरु दे प्यार विच हजूर साहिब दा स्थान बना दिता जो जग पर चलत होया ए श्री हर राय पाए गुर आए तब नरंगे दिल्ली पाए दशमेश पिता जी दे वेले समय दा बादशाह सी औरंगजेब बनिया तद सतवे पातशाह गुरु हर राय साहब जीआं दे वेले औरंगजेब तख्त ते बैठा बैठा धक्के नाल ही है तुसीं सुणिया शाहजहां ते कदे भी औरंगजेब नूं लायक नहीं सी समझदा तख्त ते पर इस बंदे ने दुनिया नूं उठा दिता कलयुग की हुंदा है अपने प्यो बादशाह जो कदे ताजमहल बनाउंदा सी जमुना के कंढे ताजमहल बनाउण वाला पानी तो प्यासा मर गया पुत्र धक्के ना तख्त ते बैठा पिता नूं कुत्ते दी मौत मारिया जेल विच बंद करके नेरे दी काल कोठ एक बादशाह दी जिंदगी कदे उहने शक कीता सी महाराज बादशाह राजे महाराजियां नूं कुदरत घार कीवें होवा सकदी दिन देख लिया औरंगजेब जदों तख्त ते बैठा जिहड़ा भरावां दा नहीं होया प्यो दा नहीं होया किसे दा की लग्या आखो सतनाम चार पातशाहियां तक औरंगजेब ने राज कीता है 90 साल की उम्र 85-90 च मरे है राजे महाराजियां दी उम्र नहीं गिणी दी क्योंकि खुराकां होंदी सेवावां होंदियां ने इस करके लंबियां उमरां भोग दे हुण औरंगजेब तख्त ते है चार पातशाहियां तक वो तख्त ते जुलम कमाउंदा रहा ते सतगुरां ने ओदे जुल्म ठले ने पातशाहत को मालक भयो राज तेज जिन बड़ बर दियो ते औरंगजेब बादशाह दा राज भाग तेज गुरु तेग बहादुर साहब दी शहादत तो बाद उदा जलाओ घटना शुरू हो गया वो गल्लां ही ना रहियां हर बंदे दी जिंदगी विच इक दौर आउंदा उहदियां चढ़ाइयां पर सदा चढ़ाइया नहीं रहिंदियां ते सदा हालात माड़े भी नहीं रहिंदे औरंगजेब उचाण तो जे डिगया उचाई तो सतगुरां दी शहादत करके मुड़ दिल्ली विच रात नहीं उहने कट्टी गुरु कलगीधर जी दा जफरनामा पढ़ के जिस मूँह नाल खांदा सी तख्त ते बैठा बैठा जफरनामा पढ़ के उही विस्टा उही गंदगी उहदे मूँह तो बाहर आउंदी सी पछताउंदा सी हर सांह दे नाल कलगी वालिया सतगुरा मैं किहड़े वेले तैनूं ना पछाणिया मैं गुनाह कर लिया ते गुरु साहब ने जद जफरनामा लिखिया सी ना सोना चांदी दी शाही मिला के सतगुरां ने लिखिया सी औरंगजेब नूं उस जफरनामे दीआं कापियां अज भी तुहानूं औरंगाबाद मिल जाणगी खुलदाबाद विच अज भी औरंगजेब दी कबर बनी है
ਕਦੇ ਸਤਿਗੁਰਾਂ ਦਾ ਜਫਰਨਾਮਾ ਵੇਖਿਓ ਕਿੱਡੇ ਡਾਢੇ ਸੀ ਗੁਰੂ ਕਲਗੀਧਰ ਮਹਾਰਾਜ। ਸਤਿਗੁਰਾਂ ਨੇ ਜਫਰਨਾਮੇ ਦੇ ਪਿੱਛੇ ਔਰੰਗਜ਼ੇਬ ਦੀ ਕਬਰ ਬਣਾਈ ਹੋਈ ਹੈ ਬਿਲਕੁਲ ਖਾਲੀ ਥਾਂ 'ਚ। ਉਹ ਤਸਵੀਰ ਅੱਜ ਵੀ ਇੰਟਰਨੈਟ 'ਤੇ ਡਾਊਨਲੋਡ ਕਰ ਲਓ ਅਤੇ ਜਾ ਕੇ ਔਰੰਗਜ਼ੇਬ ਦੀ ਖੁਲਦਾਬਾਦ ਵਿੱਚ ਕਬਰ ਵੇਖੋ। ਅੱਜ ਵੀ ਉਸ ਕਬਰ 'ਤੇ ਨਾ ਕੋਈ ਛੱਤ ਆ ਅਤੇ ਨਾ ਕੋਈ ਦਰਖਤ ਆ। ਆਖੋ ਸਤਨਾਮ ਵਾਹਿਗੁਰੂ। ਦੁਨੀਆਂ 'ਤੇ ਰਾਜ ਕਰਨ ਵਾਲਾ ਬਾਦਸ਼ਾਹ ਉਹਦੀ ਕਬਰ ਨੂੰ ਛਾਂ ਵੀ ਨਸੀਬ ਨਹੀਂ ਹੋਈ ਅਤੇ ਕੱਚੀ ਕਬਰ ਅੱਜ ਵੀ। ਉਹ ਅਲੱਗ ਗੱਲ ਹੈ, ਕੁਛ ਮੁਸਲਮਾਨਾਂ ਨੇ ਆਲੇ ਦੁਆਲੇ ਤੋਂ ਪੱਕਿਆਂ ਕੀਤਾ ਵੀ ਚੱਲ ਐਡਾ ਰਾਜਾ ਸੀ, ਕਰ ਦਿਓ ਮਾੜਾ ਮੋਟਾ ਇਤਿਹਾਸ ਰਹਿ ਜੇ, ਪਰ ਕੋਈ ਦੀਵਾ ਜਲਾਉਣ ਵਾਲਾ ਨਹੀਂ ਹੈ। ਜਿਹਦਾ ਕਦੇ ਨਾਮ ਚੱਲਦਾ ਹੋਵੇ, ਜਿਹਦਾ ਕਦੇ ਜ਼ੋਰ ਚੱਲਦਾ ਹੋਵੇ, ਮਿੱਟੀ 'ਚ ਮਿਲਾ ਕੇ ਰੱਖਤਾ ਗੁਰੂ ਪਾਤਸ਼ਾਹ ਨੇ। ਉਹ ਔਰੰਗਜ਼ੇਬ ਨੇ ਆਪਣੇ ਜਿਹੜੇ ਪਾਪ ਕੀਤੇ, ਸਤਿਗੁਰਾਂ ਦਾ ਜਫਰਨਾਮਾ ਪੜ੍ਹ ਕੇ ਫਤਿਹ ਦੀ ਚਿੱਠੀ, ਤੜਫ ਤੜਫ ਮਰਦਾ ਰਿਹਾ। ਅਹਿਸਾਸ ਹੁੰਦਾ ਸੀ ਮੈਂ ਆਹ ਵੀ ਬੁਰਾ ਕੀਤਾ, ਮੈਂ ਆਹ ਵੀ ਬੁਰਾ ਕੀਤਾ, ਪਰ ਗੁਰੂ ਕਲਗੀਧਰ ਜੀ ਨੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਖਸ਼ੀ ਜੋ ਜੁਗੋ ਜੁਗ ਅਟਲ ਨੇ। ਕੌਣ ਕਹਿੰਦਾ ਸਤਿਗੁਰ ਨਹੀਂ ਬੋਲਦੇ? ਬੁਲਾਉਣ ਵਾਲਾ ਚਾਹੀਦਾ ਗੁਰੂ ਤੇ ਰੋਜ਼ ਗੱਲਾਂ ਕਰਦੇ ਨੇ। ਆਖੋ ਸਤਨਾਮ। ਅੱਜ ਵੀ ਬੋਲਦੇ ਆ ਗੁਰੂ ਗ੍ਰੰਥ ਸਾਹਿਬ, ਸਦਾ ਬੋਲਦੇ ਰਹਿਣ। ਜਦ ਜਦ ਪੰਥ ਤੇ ਕੌਮ ਤੇ ਦੇਸ਼ ਤੇ ਭੀੜ ਬਣੀ, ਕਦੇ ਸੁਣਿਓ ਮਰਜ ਦੇ ਮੁੱਖ ਵਾਕ ਮਰਜ ਕੀ ਕਹਿੰਦੇ ਹੁੰਦੇ ਆ। ਗੁਰੂ ਬੋਲਦਾ ਏ, ਅਸੀਂ ਕੰਨਾਂ ਤੋਂ ਬੋਲੇ ਹਾਂ, ਸਾਨੂੰ ਸੁਣਦਾ ਨਹੀਂ, ਕਿਉਂਕਿ ਹੰਕਾਰ ਦੀਆਂ ਕੰਧਾਂ 'ਤੇ ਚੜ੍ਹੇ ਹੋਏ ਹਾਂ। ਸਾਨੂੰ ਇਹ ਲੱਗਦਾ ਜ਼ਿੰਦਗੀ ਸਿਰਫ ਰੱਬ ਨੇ ਸਾਨੂੰ ਹੀ ਦਿੱਤੀ ਹੋਈ ਹੈ ਅਤੇ ਠੇਕਾ ਵੀ ਸਾਡੇ ਕੋਲ ਹੀ ਹੈ, ਅਸੀਂ ਨਹੀਂ ਮਰਨਾ। ਇਸ ਲਈ ਦੁਨੀਆਂ ਨੂੰ ਮਾੜਾ ਕਹੀਦਾ, ਲੋਕਾਂ ਨਾਲ ਲੜਦੇ ਹਾਂ, ਭਿੜਦੇ ਹਾਂ, ਹੰਕਾਰ ਕਰਦੇ ਫਿਰਦੇ ਹਾਂ, ਆਫਰੇ ਫਿਰਦੇ ਹਾਂ ਸਾਰੀ। ਪਰ ਜਦ ਗੁਰੂ ਦੀ ਬਾਣੀ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕਰਦੇ ਹਾਂ, ਉਦੋਂ ਇਹ ਸਮਝ ਆਉਂਦੀ ਹੈ ਬੰਦੇ ਆ ਕਾਹਦੇ ਪਿੱਛੇ ਇੰਨੀ ਭੱਜ ਦੌੜ ਕਰਦਾ ਫਿਰਦਾ। ਖਾਣੀਆਂ ਤੋਂ ਰੋਟੀਆਂ ਹੀ ਨੇ, ਸੌਣਾ 4 ਤੋਂ 8 ਘੰਟੇ ਹੀ ਹੈ। ਅਰਬਾਂ ਪਤੀ ਬਣ ਕੇ ਤੇਰੇ ਆ 4 ਤੋਂ 8 ਘੰਟੇ ਵੀ ਤੇਰੇ ਕੋਲ ਨਹੀਂ ਰਹਿਣੇ। ਜਾ ਤੇ ਦੱਸ ਦਿਓ ਜੀ, ਕੋਈ ਬਾਦਸ਼ਾਹ ਹੋਵੇ ਉਹਦਾ ਦਿਨ 48 ਘੰਟੇ ਦਾ ਹੋ ਜਾਂਦਾ ਅਤੇ ਰਾਤ 24 ਘੰਟੇ ਦੀ ਹੋ ਜਾਂਦੀ ਹੋਊਗੀ, ਵੀ ਆਨੰਦ ਹੀ ਬੜਾ ਜੀ, ਕੋਈ ਸਪੈਸ਼ਲ ਨੀਂਦ ਕੱਖ ਵੀ ਕੁਛ ਨਹੀਂ, ਸਗੋਂ ਆਹ ਜਿਹੜੀ ਨੀਂਦ ਹੈ, ਸੁੱਖ ਹੈ, ਚੈਨ ਹੈ, ਸਭ ਗਵਾਇਆ ਜਾਂਦਾ। ਔਰੰਗਜ਼ੇਬ ਤੋਂ ਵੱਡਾ ਕੋਈ ਬਾਦਸ਼ਾਹ ਨਹੀਂ ਸੀ, ਪਰ ਇੱਕ ਰਾਤ ਸੁੱਖ ਦੀ ਨਹੀਂ ਸੁੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਉਦੋਂ ਤੋਂ ਲੈ ਕੇ ਅੱਜ ਤੱਕ ਅਤੇ ਸਦਾ ਪੰਥ ਨੂੰ ਸਾਂਭਦੇ ਰਹਿਣਗੇ ਤੇ ਪੰਥ ਸੰਭਾਲਿਆ ਵੀ ਹੈ। ਉਹ ਤਨ ਕੇ ਕਰਕੇ ਪਰਦੋ ਮਹਾ ਕੁਕਰਮ ਕਸ਼ਟ ਦੇ ਸਦੋ। ਮਹਾ ਕੁਕਰਮ ਪਾਪ ਕਮਾਉਣ ਵਾਲਾ ਔਰੰਗਜ਼ੇਬ ਦੁਨੀਆਂ ਤੋਂ ਰੋਂਦਾ ਤੁਰ ਗਿਆ, ਮੁੜ ਕੇ ਉਹਦੀ ਔਲਾਦ ਦੀ, ਉਹਦੀ ਵੰਸ਼ ਦੇ ਧਰਤੀ 'ਤੇ ਪੈਰ ਨਹੀਂ ਲੱਗੇ। ਬਹੁਤ ਕੁਝ ਉਹਨੇ ਕੀਤਾ, ਮਨ ਆਈਆਂ ਕੀਤੀਆਂ, ਪਰ ਜਦ ਭੁਗਤਿਆ ਤਾਂ ਭੁਗਤੀਆਂ ਵੀ ਆ। ਤੁਸੀਂ ਜ਼ਿੰਦਗੀ 'ਚ ਜਮਾ ਲਓ, ਲੋਕਾਂ ਨਾਲ ਮਿਲ ਕੇ ਮਾੜੇ ਕੰਮ ਕਰੀ ਚੱਲੋ, ਠੱਗੀਆਂ ਕਰੋ, ਡਾਕੇ ਮਾਰੋ, ਝੂਠ ਬੋਲੋ, ਗਰੀਬਾਂ ਦੇ ਗਲ ਵੱਢੋ, ਮਾੜੇ ਮਾੜੇ ਕੰਮ ਕਰੋ। ਸੱਚੀ ਜਿੱਦਣ ਭੁਗਤਣ ਦਾ ਵਕਤ ਆਉਣਾ, ਇਕੱਲਿਆਂ ਨੂੰ ਹੀ ਭੁਗਤਣਾ ਪੈਣਾ, ਨਾਲ ਲੱਭਦਾ ਹੀ ਕੋਈ ਨਹੀਂ। ਆਖੋ ਸਤਨਾਮ। ਕੋਈ ਨਹੀਂ ਮਿਲਦਾ। ਔਰੰਗਜ਼ੇਬ ਨਾਲ ਪਾਪ ਕਮਾਉਣ ਵਾਲੇ ਵਜੀਦਾ ਆਪਣੀ ਮੌਤ 'ਤੇ ਮਰ ਗਿਆ, 22 ਧਾਰ ਦੇ ਰਾਜੇ ਆਪਣੀ ਮੌਤ 'ਤੇ ਮਰ ਗਏ, ਭੁਗਤਣਾ ਤਾਂ ਔਰੰਗਜ਼ੇਬ ਨੂੰ ਇਕੱਲੇ ਨੂੰ ਹੀ ਪਿਆ ਨਾ। ਇਹ ਗੱਲਾਂ ਕੀ ਸਿਖਾਉਂਦੀਆਂ ਬੰਦੇ ਆ? ਕਰਮ ਉਹ ਸੋਚ ਕੇ ਕਰੀ ਜਿਨ੍ਹਾਂ ਦਾ ਹਿਸਾਬ ਦੇ ਸਕੇ। ਆਪਾਂ ਦੁਨਿਆਵੀ ਪੱਧਰ 'ਤੇ ਉਹਨਾਂ ਕੀ ਬੈਂਕ ਦਾ ਲੋਨ ਚੁੱਕਦੇ ਹਾਂ, ਉਨੀ ਕੀ ਕਿਸ਼ਤ ਲਾ ਸਕਦੇ ਹਾਂ, ਪਤਾ ਹੁੰਦਾ ਸਾਨੂੰ ਵੀ ਮੇਰੀ ਸਮਰੱਥਾ ਇਹ ਤੋਂ ਜ਼ਿਆਦਾ ਨਹੀਂ ਹੈ ਅਤੇ ਮੈਂ ਇਹ ਤੋਂ ਵੱਧ ਨਾ ਕੁਝ ਲੈ ਸਕਦਾ ਨਾ ਦੇਣਦਾਰੀ ਦੇ ਸਕਦਾ। ਪਰ ਇੱਥੇ ਦੁਨਿਆਵੀ ਪੱਧਰ 'ਤੇ ਬੰਦੇ ਨੂੰ ਇੰਨਾ ਤਾਂ ਪਤਾ ਵੀ ਇਹ ਸਭ ਕੁਝ ਅਸਹਿ ਔਖਾ ਮੇਰੇ ਲਈ, ਪਰ ਪਾਪ ਜ਼ਿੰਦਗੀ 'ਚ ਇੰਨੇ ਕਰਦਾ, ਸੋਚੀ ਫਿਰਦਾ ਵੀ ਕੋਈ ਗੱਲ ਨਹੀਂ, ਧਰਮ ਰਾਜ ਕੋਲ ਜਦੋਂ ਜਾਵਾਂਗੇ ਵੇਖੀ ਜਾਊਗੀ। ਲੇਖਾ ਇਕੱਲੀ ਜਾਨ ਨੂੰ ਦੇਣਾ ਪੈਣਾ। ਔਰੰਗਜ਼ੇਬ ਨੇ ਕਰੀਆਂ, ਔਰੰਗਜ਼ੇਬ ਨੇ ਭੁਗਤੀਆਂ। ਬੇਸ਼ੱਕ ਔਰੰਗਜ਼ੇਬ ਨੇ ਗੁਰੂ ਪੁੱਤਰਾਂ ਨੂੰ ਸ਼ਹੀਦ ਕੀਤਾ, ਪਰ ਗੁਰੂ ਬਾਜਾਂ ਵਾਲਿਆਂ ਨੇ ਔਰੰਗਜ਼ੇਬ ਦੇ ਪੁੱਤਰ ਨੂੰ ਕਦੇ ਓਏ ਨਹੀਂ ਆਖਿਆ। ਜੇ ਭੱਜ ਕੇ ਸਤਿਗੁਰਾਂ ਦੀ ਸ਼ਰਨ ਆਇਆ ਨਾ ਬਹਾਦਰ ਸ਼ਾਹ, ਉਹਦੀ ਵੀ ਲਾਜ ਰੱਖੀ ਹੈ। ਗੁਰ ਘਰ ਸੋਬੋ ਦ੍ਰਹੁਕਮ ਆਵਾ ਕਰਯੁਕ ਅਕਰਮ ਦੁਸ਼ਟ ਦੁੱਖ ਪਾਵਾ। ਕਹਿੰਦੇ ਦੁਸ਼ਟ ਨੇ ਬੜੇ ਮਾੜੇ ਕਰਮ ਕੀਤੇ, ਗੁਰੂ ਘਰ ਦੇ ਨਾਲ ਦਰੋਹ ਕਮਾਉਂਦਾ ਰਿਹਾ ਅਤੇ ਫਿਰ ਲੈ ਕੇ ਗਿਆ ਜਹਾਨ ਤੋਂ। ਰਹਿੰਦੀ ਦੁਨੀਆਂ ਤੱਕ ਔਰੰਗਜ਼ੇਬ ਦੀ ਨਿੰਦਿਆ ਹੈ ਰਹੇਗੀ,
ते कोई मुसलमान भी उन्हूं चंगा नहीं कहिंदा। आखो सतनाम, पुछ लो कदे खेते च मुसलमाना कोलो जाके, एक वजीद खां पापी ते दूजा औरंगजेब, कहिंदे यार इन्हां लोकां ने साडे धर्म नूं कलंक लाता, इह ते पापी बंदे सी। जद कोई शासक बन जाता ना तो मातों भी तो रख्या करो धार्मिक हो जा साडे धर्म लई कुछ करो। राज गद्दी राज सत्ता ऐसी है, इह धर्म धुरम कुछ नहीं दिसदा। एक धर्म के ना तो लोगों नू लुटिया जा सकता, गुमराह किया जाता भेडा नू, पर कोई कुछ नहीं कर, हमदर्दी किसी नू नहीं होंदी। राज सुख हुंदा ही ऐसा है। हुण औरंगजेब तो बाद उहदियां पुश्तां भावें तख्त ते बैठियां, पर इसे तख्त ते हौली हौली गोरिया ने कब्जा कर लिया। रंगीले वर्गे बैठे तख्त, बहादुर शाह जफर, बहादुर शाह रंगीला, किन्नियां ने की कुछ किया। गोरिया ने तख्त घेर लिया, दिल्ली का राज खत्म हो गया। एक ग्राउंड एक पिच वर्गी हालत हो गई, भी अद्धा तुहाडा अद्धा साडा, वह तो भी गए। फिर खालसे ने खोलिया, फिर जाके ऐसी हालत औरंगजेब के तख्त की हुई, जिन्हों जिंदगी च सुख नसीब ना होया। सुन सब सिंह परसन महाना, हाथ जोर के बाक बखाना। जो भाई राम कोयर जी ने सारा प्रसंग सुनाया ना, गुरु नानक साहब जी तो लैके गुरु कलगीधर जी तक कोल बैठे सिंह संगतां हाथ जोड़, बड़े अदब सहित प्रेम विच आके बेनती करन लगिया ने, नौ गुर की सब कथा बखानो, तुम सर्ब गय सर्ब ही जानो। संगत आखन लगी सानू नौ सतगुरां दी पावन कथा सुना दो, भाव के गुरु नानक साहब की कथा ते भाई बाला जी ने सुनाई हुई है। सिखां ने पढ़ी की जन्म साखी नूं बहुत मिठी, पर कृपा करके सानू गुरु अंगद दे पातशाह तो लैके गुरु गोबिंद सिंह साहिब तक, भाई राम कोयर जी जे तुरठ जाओ तरस करो सारी कथा सुना दियो। प्रथमी कथा सुनिए, गुरु चरित्र कीनो समझिए। फिर भाई राम कोयर जी आखन लगे, कहिंदे गुरु की कथा सुनावांगे, पर गुरु के चरित्रां नूं शरदा नाल सुनियो, प्रेम सच्ची। गुरु की कथा है ही ऐसी, जीवन बदल दिंदी, बड़ा बदलाव आउंदा जी गुरु की कथा। सतगुर की महिमा सुनदे आ सुनदे आ सुनदे आ सुनदे आ अंदरों बदलाव आता, बाहरों नहीं, बाहरों तो हौली हौली खत्म पैंदा हौली। अज तो तुसी 5 साल पहला, 7 साल पहला, 10 साल पहला जो कथा सुन लगे सी, कदे सोचे हो तुहाडे जीवन में उदों की सी ते अज कितना फर्क है। बहुत फर्क पैंदा, बहुत कुछ पैंदा, सिखण नूं बड़ा कुछ है, सिखाउण नूं बड़ा कुछ है, अथाह खजाना अपने कोल गुरु साहिब दा बख्शिया। ते कृपा मर्द की किटी है, कथा कर करके कथा सुन सुन के मजाद है किसी का दुख सानू दुखी कर जे, मजाद है कोई दुखी कर जे, हसते रहिए। सारे की कृपा ना, लखा दुख भावे अपनी जिंदगी च ने, सैकड़े हो सकते, हजार हो सकते हैं, पर कदे किसी को किसी ने रोंदे वेखिया नहीं। एक ही है गुरु की कथा की कृपा। रोना सिख की डिक्शनरी च नहीं है, गुजर रोंदे आ, गुनाह करने वाले रोंदे आ, अवेसले रहने वाले रोंदे आ, ओ चढ़दी कला वाले ते आ रहे थले भी चितारे लाउंदे आ। आखो सतनाम। भाई राम कोयर कहिंदे गुरु दे चरित्रां नूं, गुरु दी महिमा नूं सुन सुन के सिखो, अपने आप नूं एडा ऊंचा कर लो भी माड़ियां मोटियां गल्लां दा सिरे ना होवे। किन्ना कुदा कदे जीवन फर्क के देखिए, पहला कि हूँ कि अज कोई घर का मैंबर कहे आ चीज़ खराब है, घड़ी च कह दी सुट दे बाहर, फिर पहला कहते पहला की करते, अभी ठीक करा लीए पैसे बचा लीए, पर जिधर गुरु की महिमा सुन लग पे पता लग गया, वो इतने तो जिंदगी का भरोसा कोई नहीं। मैं बधारत बच्चे मरी जाना, जे माया बंदिया तेरे को तो सुख दे साधन लै, अज तो शरीर चलता है मुड़ के की पता नहीं चलना नहीं करना, फिर माया भी काम नहीं आनी। आखो सतनाम। जो कुछ तेरे को रख, पर दिल तेरा ला,
भाई राम कुर जी ने समझाया कहते गुरु की कथा सुन सुन के जीवन महान बना लो। एक कथा दिलों चीर दी जाती है, जीवन का सुभाव बदलती है। ज्यों ज्यों भए कहो सब कथा, गुर पद संग सुनाव हो जथा। सिख बेनती करते, सिख कहते जिवे जिवे सतगुरां की कथा वरतती रही तुसी ब्रह्म ज्ञानी हो। एक एक चीज ते एक एक गल सुना दो। एक एक भाई रामपुर के ब्रह्म ज्ञानी है जी, सब कुछ जानते हैं। कहते खालसा जी मैं कोशिश करूंगा गुरु की कथा मैं पूरे तौर पर नहीं सुना सकता, पर कसर कोई नहीं छा, दावा नहीं करता मैं सारी सुनाती पूरी सुनाती, ये तो हो ही नहीं सकता। आप कितनी बार बेनती की है भावे इतिहास की कथा करने का सतगुरों की कृपा ना तीजा चौथा मौका है, पर यह दावा तो कद मैं भी नहीं किया मैं पूरी कथा सुनाती है या सुना सकता हाँ। कदम भी सुना गुरु की वड्याई बहुत वही है, सतगुर की महिमा बहुत वही। सारिया संगत हुक्म किया कि नेते आना है नागा नहीं होना। आ दरियावी पद्धर से आप किसी कह सकते हैं भी यार अब मैं इतों जाया नहीं गया, पर हाँ जिन्हें कृपा एक्चुअल कृपा जिन्हें उन्होंने कहना नहीं पैदा भी तू कल भी चली अब क्यों नहीं आया। वो कहता भावे दुनिया का कोई काम ना छड़ना पै जाए पर मैं गुरु की वड्याई नहीं छड़ सकता। मैं देखिए गुरसिख व्याह से गए तो भी मुड़ आए, दुख की घड़ी में भी गए तो भी समय का मुड़ आए। गल ये नहीं कि कथा कौन सुना है कि वधिया सुना, ये तो गल आई ने ना इन्हें पैणा तो ना पही। गल ये है कि गुरु साहब की वो पावन कथा सत्संग का समा मेरा अज जीवन च निकल ना जाए। तो भाई राम कुर जी जो तो सुनाते ना कथा सिंघा संगत ने एक दिन भी नागा नहीं सुना, एक दिन का भी रोज आना उस तरह गुरु ना कहते सतगुरां की जी महिमा फिरते लिखी जाए धारण करी जाए। हाँ जे कि कुछ समझ ना लगे ओनू पूछ लो। सुनी खालसे की मानी श्री गुरु बख्श सिंह मन मानी। भाई गुरु बख्श सिंह जी ने दोबारा तो फिर चमड़ा ला ले। एक नशा गुरु की कथा ये च यही हों भी इन्ना टाइम हो गया जी सची नशा वो हों जो समय का पता ना लगे। तो जितन तुम्हें गुरु की कथा का महिमा का बाणी का नशा हो लग गया तुम आप उठ के कहो गए यार एक घंटा लंघ करोगे आखो सतनाम प्रतीत करोगे। तोड़ लगती सतपुरा की महिमा, तोड़ लगती गुरु की कथा की, गुरु की बाणी की, नितनेम की अंदरों खिंच पी मैं कर लगा। भाई राम कोर कहते सिंह सावधान हो के आना है कथा तो पहला गुरु अगे अरदास करनी है। आप करते हैं ना रोज श्री नानक पद पंकज बंदन सिमरौ अंगद दुख नंदन, ये दस गुरुआं अगे अरदास है। तो जेड़े जेड़े इस अरदास में हाजिर होंगे आ सच्ची उन्होंने एकाग्रता ज्यादा होंगी। हूँ मान लो कि मेरे वर्गा बेचारा बाद चू आया वह आनंद वो नहीं बनना जिन्हें अरदास सुनी है जिन्हें वह बनया, क्योंकि अरदास तरला किया महाराज दसे पातशाह कृपा करियो एकाग्रता बख्शियो कि डोल ना जावा कि मैं सुरत करके बाहर ना हो जा। तो व्यर्थी तो कदम अरदास जाती नहीं जिसे दिलों हो गए, इसे कहा जाता ना भी मंगलाचरण जो पढ़िया जाता सारे गाजे बज के पढ़िया साढ़े दिलों की अरदास गुरु को हो गए। भुखे ने भाई राम गल पला पा गए दसे पातशाह के सन्मुख वो ना अर्ज गुजारी है। कथा सुनावन लाग्यो सोई नो सतगुर की जिम जिम होई। इस अरदास तो बाद फिर उन्होंने कथा की आरंभता की कहते आओ संगत जी फिर नौ पातशाह ने अपने जीवन विच की वरतान दिताए। गुरु नानक साहब की कथा तो आप जी ने सुनी है तकरीबन दो ढाई साल लगातार कथा आरंभ होने लगी गुरु अंगद देव पास। आखो जिथे भाई बाला जी ने छी भाई रामपुर उतो ही शुरू कर दिया आखो सतनाम उतो ही। वाह कमाल गल है बड़ी खूबसूरत है। कई बार होंगे थोड़ी थान पर कोई होर कथा करे मैं किसी की थान पर करा कई बार हो जाता है भी जो जट के गया सू समझ नहीं आती
ਅਸੀਂ ਸ਼ੁਰੂ ਤੇ ਕਰਦੇ ਹਾਂ ਕੁਝ ਅੱਗੋਂ ਜਾਂ ਕੁਝ ਪਿੱਛੋਂ। ਪਰ ਭਾਈ ਰਾਮ ਕੋਲ ਭਾਈ ਬਾਲਾ ਜੀ ਨੂੰ ਕਦੇ ਵੀ ਨਹੀਂ ਮਿਲੇ, ਸੈਂਕੜੇ ਸਾਲਾਂ ਦਾ ਹੈ। ਜਿੱਥੋਂ ਕਥਾ ਛੱਡੀ ਉਸੇ ਥਾਂ ਤੋਂ ਉਹਨਾਂ ਆਰੰਭ ਕੀਤੀ ਹੈ। ਦੋਹਰਾ ਸੁਨਤ ਪਇਓ ਤਬ ਖਾਲਸਾ ਸੇ ਗੁਰ ਜਸ ਕੋ ਸ੍ਰੋਣ ਉਠੈ ਸੁਣੈ ਮਨ ਮਿਹਿ ਗੁਣੈ ਪੂਰੇ ਕੰਮ ਨਾ ਤੋਨ। ਲਾਇਆ ਚੱਕੜਾ ਬੜੇ ਅਦਬ ਸਹਿਤ ਆਖਣ ਲੱਗੇ, ਕਹਿੰਦੇ ਮੈਂ ਦਸ ਪਾਤਸ਼ਾਹੀਆਂ ਦੀ ਮਹਿਮਾ ਨੂੰ ਪਿਆਰ ਵਿੱਚ ਭਿੱਜ ਕੇ ਗਾਉਣ ਲੱਗਾ ਕਥਾ। ਉਹਨੂੰ ਕਹਿੰਦੇ ਜਿੱਥੇ ਸੁਣਾਉਣ ਦਾ ਵੀ ਆਨੰਦ ਹੋਵੇ ਅਤੇ ਸੁਣਨ ਦਾ ਵੀ। ਅਤੇ ਜਿੰਨੇ ਸਿੰਘ ਸੀ ਜੀ ਜਿੱਥੇ ਜਿੱਥੇ ਥਾਂ ਮਿਲੀ ਬਹਿ ਗਈ, ਹਜ਼ਾਰਾਂ ਦੀ ਗਿਣਤੀ ਦਾ ਇਕੱਠ ਹੋਣ ਲੱਗ ਗਏ ਨਗਰ ਰਮਦਾਸ ਵਿੱਚ। ਪਹਿਲੇ ਦਿਨ 'ਤੇ ਪੰਜ ਸੱਤ ਸਿੰਘ ਆਏ ਸੀ। ਨਗਰ ਦੀਆਂ ਸੰਗਤਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਪਤਾ ਲੱਗਾ, ਕਿਉਂਕਿ ਭਾਈ ਰਾਮਪੁਰ ਜੀ 'ਤੇ ਮੰਨਦੇ ਹੀ ਬਹੁਤ ਹੈ। ਲਾਹੌਰ ਤੱਕ ਦੇ ਰਾਜੇ ਮਹਾਰਾਜੇ ਮੱਥੇ ਟੇਕ। ਹੁਣ ਪਤਾ ਲੱਗਿਆ ਵੀ ਸ਼ਾਮ ਦਾ ਵੇਲਾ ਸਤਸੰਗ ਹੁੰਦੀ ਹੈ, ਕਿਉਂਕਿ ਅੱਗੇ ਉਹ 6-6 ਮਹੀਨੇ ਨਹੀਂ ਸੀ ਨੇਤਰ ਖੋਲ੍ਹਦੇ। ਮਸਾਂ 'ਤੇ ਤਿਆਰ ਹੋਏ ਆ, ਮਸਾਂ ਹੀ 'ਤੇ ਕਿਰਪਾ ਕੀਤੀ ਉਹਨਾਂ ਨੇ। ਅਤੇ ਲੋਕ ਕਹਿੰਦੇ ਦਿਨ ਅਜਾਇਆ ਨਾ ਜਾਵੇ, ਰੋਜ਼ ਜਾਣਾ, ਰੋਜ਼ ਕਥਾ ਦਾ ਦੀਵਾਨ ਲੱਗਿਆ ਕਰੇ। ਉਪਰੰਤ ਲੰਗਰ ਚੱਲਦੇ ਨੇ। ਦੋਹਰਾ ਏਕੋ ਰੂਪ ਸੋ ਦਸਮ ਗੁਰ ਪਾਰ ਬ੍ਰਹਮ ਆਨੰਦ। ਭਾਈ ਰਾਮ ਕੋਇਰ ਕਹਿੰਦੇ ਦਸੇ ਸਤਿਗੁਰੂ ਇੱਕ ਰੂਪ ਨੇ, ਇੱਕ ਆਨੰਦ ਨੇ, ਕੋਈ ਫਰਕ ਹੀ ਨਹੀਂ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਵਿੱਚ। ਨਾਨਕ ਦੇਵ ਗੋਬਿੰਦ ਰੂਪ, ਕੋਈ ਦਸੇ ਸਤਿਗੁਰੂ ਕੌਣ ਨੇ? ਕਹਿੰਦੇ ਪਾਰ ਬ੍ਰਹਮ, ਪਾਪਾਂ ਪੁੰਨਾਂ ਤੋਂ ਰਹਿਤ ਆਪ ਰੱਬ ਹਨ। ਅਰਬਿੰਦ ਮੁਕੰਦ ਬਰ ਬੰਦੋ ਦਵੈ ਕਰ ਬੰਦ। ਸਿੰਘੋ ਨੇਤਰ ਬੰਦ ਕਰ, ਸੁਰਤ ਨਾਲ ਦਸੇ ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਹੋ, ਆਖੋ ਸਤਨਾਮ। ਸਾਰੀਆਂ ਸੰਗਤਾਂ ਨੇ ਸਿੰਘਾਂ ਦੇ ਨਮਸਕਾਰ ਕੀਤੀ, ਮੁੜ ਨਹੀਂ ਨੇਤਰ ਖੋਲੇ। ਆਨੰਦ ਹੁੰਦਾ ਨਾ, ਆਨੰਦ ਜੀ ਨੂੰ ਸਵਾਲ ਕਹਿੰਦੇ ਆ, ਸਵਾਦ ਲਿਆ ਵੀ ਹੁੰਦੇ ਆਨੰਦ। ਜਦੋਂ ਉਹ ਆਉਣਾ ਸ਼ੁਰੂ ਹੋ ਜਾਵੇ, ਅੱਖਾਂ ਬੰਦ ਹੋਣ ਲੱਗ ਪੈਂਦੀਆਂ, ਕੋਈ ਤੁਹਾਡੇ ਸਿਰ ਦੀ ਮਸਾਜ ਕਰੇ, ਪੈਰਾਂ ਦੀ ਕਰੇ, ਹੱਥਾਂ ਦੀ ਕਰੇ, ਨੈਚੁਰਲੀ ਹੈ ਤੁਹਾਡੀਆਂ ਅੱਖਾਂ ਬੰਦ ਹੋਣੀਆਂ ਸ਼ੁਰੂ ਹੋ ਜਾਣੀਆਂ। ਤੁਸੀਂ ਕੀ ਆਖੋ? ਗੁਜ਼ਾਰਾ ਵੀ ਆਈਸਕ੍ਰੀਮ ਖਾ ਰਹੇ, ਵਧੀਆ ਖਾ ਰਹੇ, ਆਨੰਦ। ਸਨੋਫਾਲ 'ਚ ਖੜ੍ਹੇ ਹੋ, ਹੱਥ ਖਿਲਾਰ ਕੇ ਅੱਖਾਂ ਦੀਆਂ ਬੰਦ ਕਰਕੇ ਬੰਦਾ ਕਹਿੰਦਾ ਆਨੰਦ ਆ ਗਿਆ। ਮਤਲਬ ਜ਼ਿਆਦਾ ਜ਼ਿਆਦਾ ਅਰਾਸ ਆਇਆ, ਆਨੰਦ ਆਇਆ, ਅੱਖਾਂ ਬੰਦ ਹੋ ਗਈਆਂ। ਕਹਿੰਦੇ ਗੁਰੂ ਕੇ ਸਿੰਘਾਂ ਦੇ ਨੇਤਰ ਬੰਦ ਹੋ ਗਏ, ਕਿਉਂਕਿ ਭਾਈ ਰਾਮ ਕੋਇਰ ਦੀ ਆਵਾਜ਼ ਕੰਨਾਂ ਵਿੱਚ ਮਿਸ਼ਰੀ ਘੋਲਦੀ ਹੈ। ਕਹਿੰਦੇ ਦੱਸੇ ਸਤਿਗੁਰੂ ਇੱਕ ਰੂਪ ਪਾਰ ਬ੍ਰਹਮ ਨੇ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਤੱਕੀ, ਕਰਤਾਰਪੁਰ ਦੀ ਧਰਤੀ 'ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ। ਸਵਈਆ ਸ੍ਰੀ ਗੁਰ ਨਾਨਕ ਪੂਰਨ ਤੇ ਗੁਰਤਾ ਗੁਰ ਅੰਗਦ ਨੇ ਜਬ ਪਾਈ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪਾਸੋਂ ਗੁਰੂ ਅੰਗਦ ਦੇ ਮਹਾਰਾਜ ਨੇ ਗੁਰਗੱਦੀ ਪ੍ਰਾਪਤ ਕੀਤੀ। ਇਹ ਪਿਛਲਾ ਵਰਤਾਂਤ ਆਪ ਜੀ ਨੇ ਸਾਰਾ ਸੁਣਿਆ, ਗੁਰਗੱਦੀ ਕਿਵੇਂ ਮਿਲੀ। ਕਦੇ ਸੋਚਿਆ ਨਹੀਂ ਸੀ ਭਾਈ ਲਹਿਣਾ ਜੀ ਨੇ ਵੀ ਮੈਂ ਗੱਦੀ ਲੈਣ ਜਾਣਾ, ਸੋਚਿਆ ਵੀ ਨਹੀਂ ਸੀ। ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ, ਰੱਬ ਦੀਆਂ ਰੱਬ ਦੀਆਂ ਗੱਲਾਂ ਉਹ ਹੁੰਦੀਆਂ ਜੋ ਬੰਦੇ ਨੇ ਕਦੇ ਸੋਚੀਆਂ ਨਹੀਂ ਹੁੰਦੀਆਂ, ਅਤੇ ਜਿਹੜੀਆਂ ਸੋਚੀਆਂ ਹੁੰਦੀਆਂ ਕਦੇ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਉਹ ਸਾਡੀਆਂ। ਭਾਈ ਲਹਿਣਾ ਅਤੇ ਸੰਗਤ ਕਰਨ ਆਏ ਸੀ, ਜਸਟ ਗੁਰੂ ਕੋਲ ਆਏ ਨੇ। ਮੈਂ ਗੁਰੂ ਵਾਲਾ ਹੋ ਜਾਂ ਗੁਰਾ ਕਿਉਂ ਹਾਂ, ਗੁਰੂ ਹੀ ਹੋ ਗਏ। ਕਹਿੰਦੇ ਗੁਰਗੱਦੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਰਤਾਰਪੁਰ ਦੀ ਧਰਤੀ ਦੇ ਪੁੱਤਰਾਂ ਦੇ ਸਾਹਮਣੇ, ਪਰਿਵਾਰ ਦੇ ਸਾਹਮਣੇ, ਸੰਗਤਾਂ ਦੇ ਸਨਮੁਖ ਬਖਸ਼ਿਸ਼ ਕੀਤੀ ਹੈ। ਧਿਆਨ ਹਿਰਦੈ ਗੁਰ ਮੂਰਤ ਕੋ ਠਹਿਰਾਏ ਲਿਓ ਜਬ ਦੀਨ ਵਿਦਾਈ। ਜਦੋਂ ਕਰਤਾਰਪੁਰ ਸਾਹਿਬ ਵਸਦੇ ਇੱਥੋਂ ਹੀ ਕਰਵਾ ਛੱਡੀ ਸੀ ਭਾਈ ਬਾਲਾ ਜੀ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਦੇ ਕੇ ਭਾਈ ਲਹਿਣਾ ਜੀ ਨੂੰ ਖਡੂਰ ਸਾਹਿਬ ਭੇਜਤਾ, ਉੱਥੇ ਹੀ ਸੁਣਾ ਰਹੇ ਆ। ਵੇਖ ਲਓ ਬ੍ਰਹਮ ਗਿਆਨ ਕੀ ਹੈ, ਏਦਾਂ ਸੁਣਾਉਂਦੇ ਕਿ ਕੋਲ ਖੜੇ ਆ, ਦਿਸਦਾ ਹੁੰਦਾ
ਕਹਿੰਦੇ ਭਾਈ ਲਹਿਣਾ ਦੀ ਗੁਰਗੱਦੀ ਤੋਂ ਬਾਅਦ ਵੀ ਸਤਿਗੁਰਾਂ ਦੀ ਸੰਗਤ ਜੋ ਉਸੇ ਤਰ੍ਹਾਂ ਜੁੜੇ ਰਹੇ, ਹੁਣ ਅੰਤਰਮੁਖੀ ਹੋ ਕੇ ਅੰਦਰ ਦੇ ਆਨੰਦ ਜਾਈਏ, ਚੌਪੜਾ ਲਾ ਕੇ ਬੈਠੇ ਰਹਿੰਦੇ ਆ ਜਿੱਥੇ ਜੀ ਕਰਦਾ, ਕਦੇ ਖੇਤਾਂ 'ਚ, ਕਦੇ ਲੰਗਰਾਂ 'ਚ, ਕਦੇ ਕਿਤੇ ਕਦੇ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਭਾਈ ਲਹਿਣਾ ਜੀ ਦਾ ਧਿਆਨ, ਹੁਣ ਗੁਰੂ ਅੰਗਦ ਦੇਵ ਜੀ ਦਾ ਧਿਆਨ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਚਾਹੀਦਾ ਹੈ। ਸਤਿਗੁਰਾਂ ਦੀ ਮੂਰਤ, ਸਤਿਗੁਰਾਂ ਦੀ ਸੂਰਤ ਹਿਰਦੇ ਤੇ ਨੇਤਰਾਂ ਵਿੱਚ ਵਸੀ ਹੋਈ ਹੈ। ਬੇਬਸ ਵਿਛੜਿਓ ਗੁਰ ਤੇ ਅਸਕਾਂਗ ਕਰੀ ਮੁਖ ਕੋ ਰਜ ਲਾਈ। ਸਤਿਗੁਰਾਂ ਨੇ ਕਿਹਾ ਅੰਗਦ ਜੀ ਛੱਡ ਦਿਓ ਕਰਤਾਰਪੁਰ ਸਾਹਿਬ, ਸਾਡੇ ਸੰਸਕਾਰ ਤੇ ਵੀ ਨਾ ਆਇਓ। ਇੱਕ ਸੱਜਣ ਲਈ ਬੜਾ ਔਖਾ ਹੈ, ਜਿਹਨੂੰ ਜਾਨ ਬਣਾਇਆ ਹੋਵੇ, ਜਿਹਨੂੰ ਪਿਆਰ ਰੱਬ ਆਖਿਆ ਹੋਵੇ, ਉਹ ਤੋਂ ਵਿਛੜਦੇ ਹੋਏ ਤੇ ਵਿਛੋੜਾ ਵੀ ਐਸਾ ਵੀ ਸਰੀਰ ਕਰਕੇ ਉਹਨੂੰ ਮਿਲਣਾ ਹੀ ਕਦੇ ਨੀ, ਸੱਜਣ ਦੀ ਯਾਰੀ ਦੀ ਸ਼ਰਤ ਹੈ। ਕਹਿੰਦੇ ਅੱਖਾਂ 'ਚ ਅੱਥਰੂ ਸੀ, ਹੰਝੂਆਂ ਨੂੰ ਲੈ ਕੇ ਗੁਰੂ ਅੰਗਦ ਦੇਵ ਜੀ ਕਰਤਾਰਪੁਰ ਸਾਹਿਬ ਨੂੰ ਛੱਡ ਕੇ ਚੱਲੇ। ਗੁਰੂ ਦੇ ਚਰਨਾਂ 'ਤੇ ਸੀਸ ਰੱਖ, ਪਤਾ ਸੀ ਮਰਨ ਜੋਤੀ ਜੋਤ ਸਰੀਰ ਕਰਕੇ ਸਮਾ ਜਾਣਗੇ, ਮੁੜ ਕੇ ਇਸ ਸਰੀਰ ਦੀ ਗਲਵਕੜੀ ਪ੍ਰਾਪਤ ਨਹੀਂ ਹੋਣੀ। ਚਰਨ ਵੰਦਨਾ ਕਰਕੇ ਕਰਤਾਰਪੁਰ ਸਾਹਿਬ ਤੋਂ ਚੱਲੇ, ਨਗਰ ਦੀ ਪਰਿਕਰਮਾ ਕੀਤੀ ਸਾਰੀ ਕਰਨੀ। ਕਹਿੰਦੇ ਧੂੜ ਚੁੱਕ ਚੁੱਕ ਕਰਤਾਰਪੁਰ ਦੀ ਮੱਥੇ ਲਾਈ, ਹੰਝੂ ਵਾਲੇ ਦੇ ਸੀ ਅੱਖਾਂ 'ਚ, ਇੰਨਾ ਵਿਰਾਗ ਚਿੱਤ ਨਹੀਂ ਸੀ ਕਰਦਾ ਕਰਤਾਰਪੁਰ ਸਾਹਿਬ ਨੂੰ ਛੱਡ ਕੇ। ਫਿਰ ਯਾਰੀ ਕਾਹਦੀ, ਸੱਜਣ ਤਾਈ ਕਾਹਦੀ, ਜੇ ਆਪਣੇ ਸੱਜਣ ਦਾ ਹੁਕਮ ਨਾ ਮੰਨਿਆ। ਤੁਰ ਪਏ ਦਿਲਾਂ 'ਚ ਦਿਲਾਂ ਦੀਆਂ ਲੈ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਜਾਣਦੇ ਸੀ ਹੁਣ ਇਹਨਾਂ ਨੂੰ ਗੁਰੂ ਦੀ ਲੋੜ ਨਹੀਂ, ਕਿ ਆਪ ਗੁਰੂ ਹਨ। ਗੁਰੂ ਅੰਗਦ ਦੇ ਮਹਾਰਾਜ ਕਰਤਾਰਪੁਰ ਸਾਹਿਬ ਨੂੰ ਨਮਸਕਾਰ ਕਰਕੇ ਧੂੜ ਮੱਥੇ ਨਾਲ ਮਸਤਕ ਨਾਲ ਲਾ ਕੇ ਕਦਮ ਕਦਮ ਤੁਰੇ। ਕਹਿੰਦੇ ਹਾਲਤ ਐਸੀ ਬਣ ਗਈ, ਪਿਆਰ ਵਿਰਾਗ ਵਿੱਚ ਹੋਸ਼ ਨਹੀਂ, ਸੋਝੀ ਨਹੀਂ ਆਪਣੇ ਆਪ ਦੀ ਰਹੀ, ਤੁਰੇ ਜਾਂਦੇ ਆ। ਸਰੀਰ ਬੇਵਸ ਹੋ ਗਿਆ, ਨੀਰ ਬਿਲੋਚਨ ਭੂਰ ਵਿਮੋਚਤ, ਸੋਚਤ ਪ੍ਰੇਮ ਮਹਾ ਉਮ ਗਈ। ਜਿਉਂ ਜਿਉਂ ਕਰਤਾਰਪੁਰ ਸਾਹਿਬ ਤੋਂ ਕਦਮ ਕਦਮ ਚੱਲਦੇ, ਤਿਉਂ ਤਿਉਂ ਪੀੜਾ ਵਿਛੋੜੇ ਦੀਆਂ ਤੜਫਾਉਂਦੀਆਂ ਨੇ, ਹੱਥ ਕੰਬਦੇ ਆ, ਅੱਖਾਂ ਛਲਕ ਰਹੀਆਂ। ਪ੍ਰੇਮ ਦੇ ਨੀਰ ਨੇ, ਅੱਖਾਂ 'ਚੋਂ ਵਗਦੇ ਅੰਮ੍ਰਿਤ ਨੇ ਸਾਰੇ ਕੱਪੜੇ ਸਿਜਣ ਕਰਦੇ। ਭੁੱਖਾਂ ਮਾਰ ਮਾਰ ਰੋਂਦੇ ਗੁਰੂ ਅੰਗਦ ਦੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਪਿਆਰ 'ਚ ਭਿੱਜੇ। ਕਹਿੰਦੇ ਇਹ ਵਿਛੋੜਾ ਸਰੀਰਕ ਤੌਰ 'ਤੇ ਜਲਿਆ ਨਹੀਂ ਜਾ ਰਿਹਾ, ਕਰਨ ਕੀ ਜਿਸ ਸੱਜਣ ਦੇ ਵਿਛੋੜੇ ਵਿੱਚ ਤੜਫਦੇ ਹਾਂ ਉਸੇ ਨੇ ਕਿਹਾ ਚਲਿਆ ਜਾ ਆਖੋ ਸਤਨਾਮ। ਇਸ ਅਵਸਥਾ ਦਾ ਜ਼ਿਕਰ ਕਰਦੇ ਭਾਈ ਰਾਮ ਕੋਈ ਬ੍ਰਹਮ ਗਿਆਨੀ ਹੋ ਪਏ ਗ੍ਰਾਮ ਦੇ ਵਿੱਚ। ਕਹਿੰਦੇ ਐਸੀ ਪੀਤ ਸੀ ਗੁਰੂ ਅੰਗਦ ਦੇ ਮਨ ਇਕੱਲੇ ਤੁਰੇ ਜਾ ਰਹੇ, ਅੱਜ ਘੋੜੀ ਵੀ ਘੋੜੇ ਕਦਮ ਕਦਮ ਤੁਰਦੇ, ਅੱਖਾਂ 'ਚ ਇੱਥੋਂ ਰਾਹ ਦਿਸਦਾ, ਜਿੱਧਰ ਨੂੰ ਜੀ ਕਰਦਾ ਤੁਰੇ ਜਾਂਦੇ। ਨਾ ਸਰੀਰ ਚੰਗਾ ਲੱਗੇ, ਨਾ ਦੁਨੀਆਂ ਚੰਗੀ ਲੱਗੇ, ਨਾ ਖਾਣਾ ਪੀਣਾ ਭਾਵੇ। ਜੀਵ ਸਰੀਰ ਮਨੋ ਵਿਛਰਿਓ, ਜਿਵੇਂ ਮੱਛੀ ਪਾਣੀ ਤੋਂ ਵਿਛੜਦੀ, ਉਸ ਮੱਛੀ ਨੂੰ ਪੁੱਛੋ ਪਿਆਰ ਕੀ ਹੁੰਦਾ ਹੈ। ਭੌਰਾ ਫੁੱਲ ਤੋਂ ਵਿਛੜਦਾ, ਉਸ ਭੌਰੇ ਨੂੰ ਪੁੱਛੋ ਪਿਆਰ ਕੀ ਹੁੰਦਾ ਹੈ। ਚਕੋਰ ਜੰਗ ਤੋਂ ਵਿਛੜਦੀ, ਉਹ ਚਕੋਰ ਨੂੰ ਪੁੱਛੋ ਪ੍ਰੀਤ ਕੀ ਨੂੰ ਕਹਿੰਦੇ ਆ। ਤੇ ਸੱਚੀ ਜੇ ਰੱਬ ਦਾ ਪ੍ਰੇਮ ਪੁੱਛਣਾ ਤੇ ਗੁਰੂ ਅੰਗਦ ਦੇ ਮਰਦ ਨੂੰ ਪੁੱਛੋ ਗੁਰੂ ਨਾਨਕ ਕੀ ਨੂੰ ਕਹਿੰਦੇ ਆ ਆਖੋ ਸਤਨਾਮ। ਕਹਿੰਦੇ ਰੋ ਰੋ ਕੇ ਹਾਲ ਮੰਗਣੇ ਕਰ ਰਹੇ ਸੀ ਅੱਖਾਂ 'ਚ ਅੱਥਰੂ, ਇਹਨੂੰ ਵਰਾਹ ਕੀ ਤੜਫਦਾ ਸਰੀਰ ਮੱਛੀ ਦੇ ਵਾਂਗ, ਚਿੱਤ ਨਹੀਂ ਕਰਦਾ ਵਿਛੜਨ ਨੂੰ। ਨਾਨਕ ਨਾਨਕ ਦੀ ਤਾਰ ਹਿਰਦੇ ਵਿੱਚ ਚੱਲਦੀ, ਪਰ ਰੋਸੇ ਨੇ ਖਿਆਲ ਨੇ। ਕਹਿੰਦੇ ਸਰੀਰ ਸੁੱਕਿਆ ਪਿਆ ਵਿਛੋੜੇ ਦੇ ਵਿੱਚ, ਹੱਦ ਗੱਲ ਬਣਿਆ ਵੀ ਪਿਆਰ, ਮੈਂ ਕਹਿੰਦਾ ਇਹੋ ਜਿਹੇ ਆ ਜੀ ਪੰਗਾ ਵਿਛੜ ਕੇ ਵੱਧ ਭਰਾਉਂਦੇ ਹਨ। ਵੇਖ ਲਓ ਕੋਰਟ ਕਚਹਿਰੀਆਂ 'ਚ ਪਤੀ ਪਤਨੀ ਦੇ ਤਲਾਕ ਚੱਲਦੇ ਹੁੰਦੇ, ਪਤਨੀ ਅੱਗੇ ਨਾਲੋਂ ਮੋਟੀ ਹੋਈ ਹੁੰਦੀ ਹੈ, ਪਤੀ ਉਹਨੂੰ ਰੰਗ ਚੜਿਆ ਹੁੰਦਾ, ਉਹ ਕਹਿੰਦਾ ਮੈਂ ਤੇ ਬਹੁਤ ਖੁਸ਼ ਹਾਂ,
ਨਜਾਹੇ ਆਗੇ ਜ਼ਿੰਦਗੀ ਦੇ ਵਧੀਆ ਖਹਿੜਾ ਛੱਡਿਆ ਬੂਥਰੀ ਨੂੰ ਆਹ ਗੱਲਾਂ ਹੁੰਦੀਆਂ ਮਨੁੱਖੇ ਖੁਸ਼ੀ 'ਚ ਲੋਕ ਐਨੀਵਰਸਰੀਆਂ ਮਨਾਉਂਦੇ ਰਹਿੰਦੇ ਖੁਸ਼ੀ 'ਚ ਕਹਿੰਦੇ ਭਾਗਾੜਾ ਦੇ ਚੜ੍ਹਿਆ ਸੀ ਚੱਲ ਅੱਜ ਮਨਾ ਲਈਏ ਇਕੱਠੇ ਰਹੀਏ ਸੀ ਪਾਰਟੀਆਂ ਬਣਾ ਗਈਆਂ ਡਿਵੋਰਸ ਪਾਰਟੀ ਮਤਲਬ ਦੁਨੀਆ ਦਿਖਾਵਾ ਹੀ ਹੈ ਸਾਰਾ ਕੋਈ ਹੈ ਤੇ ਕੁਛ ਨਹੀਂ ਨਾ ਪ੍ਰੇਮ ਦੇ ਨਾਂ 'ਤੇ ਕੀ ਕੁਝ ਚੱਲਦਾ ਸੰਸਾਰ ਦੇ ਵਿੱਚ ਵਿਛੋੜੇ ਵਾਲੇ ਸੋਹਣੇ ਕੱਪੜੇ ਪਾਉਣਗੇ ਵਧੀਆ ਵਧੀਆ ਭੂਲਿਆਂ 'ਤੇ ਰੱਖਣਗੇ ਸੋਹਣੀਆਂ ਸੋਹਣੀਆਂ ਥਾਵਾਂ 'ਤੇ ਘੁੰਮਣਗੇ ਅਤੇ ਜਦ ਕੋਈ ਗੱਲ ਕਰੂ ਕਹਿੰਦੇ ਮੇਰੇ ਵਰਗਾ ਦੁਖੀ ਕੋਈ ਨਹੀਂ ਪੰਦਰਾਂ ਦਿਨ 'ਚ 5 ਵਾਰ ਰੋਟੀ ਖਾਂਦਾ ਤੂੰ ਦੁਖੀ ਕਿਹੜੇ ਪਾਸੇ ਤੋਂ ਆਖੋ ਸਾਰਾ ਨਾਮ ਤੂੰ ਕਿਹੜੇ ਪਾਸੇ ਮਤਲਬ ਇਹ ਦੁਨਿਆਵੀ ਲੋਕਾਂ ਦੀ ਹਾਲਤ ਆ ਅੱਜ ਦੇ ਸਮੇਂ ਪਰ ਵੇਖੋ ਗੁਰੂ ਅੰਗਦ ਦੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦਾ ਵਿਛੋੜਾ ਜਰਿਆ ਨਹੀਂ ਜਾਂਦਾ ਕਰਤਾਰਪੁਰ ਸਾਹਿਬ ਕਈ ਦਿਨ ਹੋ ਗਏ ਸੀ ਜਦੋਂ ਇਸ ਗੱਲ ਦਾ ਪਤਾ ਲੱਗਾ ਨਾ ਵੀ ਜਾਣਾ ਪੈਣਾ ਹੈ ਉਹ ਦਿਨ ਛੱਡਦਾ ਸੀ ਪਾਣੀ ਤੱਕ ਨਾ ਪੀਤਾ ਕਦਮ ਕਦਮ ਖਡੂਰ ਸਾਹਿਬ ਤੁਰੇ ਜਾਂਦੇ ਪਰ ਖਡੂਰ ਜਾਣ ਨੂੰ ਜੀ ਨਹੀਂ ਕਰਦਾ ਚਲੋ ਹੀ ਨਾ ਥਾਂ 'ਤੇ ਉਹ ਭਾਉਂਦੀ ਜਿੱਥੇ ਮੇਰੇ ਗੁਰੂ ਨਾਨਕ ਵਸਦੇ ਭਾਵੇਂ ਸਮਾਂ ਥੋੜ੍ਹਾ ਹੀ ਬਤੀਤ ਕੀਤਾ ਕਰਤਾਰਪੁਰ ਸਾਹਿਬ ਉਹ ਕਰਤਾਰਪੁਰ ਸਾਹਿਬ ਦਾ ਕਣ ਕਣ ਗੁਰੂ ਅੰਗਦ ਦੇ ਪਾਤਸ਼ਾਹ ਦੇ ਰੋਮ ਰੋਮ ਵਿੱਚ ਵਸਦਾ ਏ ਭੋਲਬ ਨਾਹੀ ਬਣੇ ਗੁਰ ਅਗਰ ਸੰਕਟ ਤੂਸ਼ਨ ਥਾਨ ਸਹਾਰੇ ਇਹਦੇ ਅੰਦਰੋਂ ਅੰਦਰ ਦੁੱਖ ਮਹਿਸੂਸ ਕਰਦੇ ਆ ਪਰ ਕਦੇ ਮੰਨਿਆ ਨਹੀਂ ਮੈਂ ਤੇ ਆਪ ਹੀ ਗੁਰੂ ਨਾਨਕ ਉਹਦੇ ਵੀ ਕਿੱਡੀ ਨਿਰਵਾਣਤਾ ਕਿੰਨੀ ਨਿਮਰਤਾ ਹੈ ਰਸਤੇ ਵਿੱਚ ਸੋਚਦੇ ਆ ਮੈਂ ਜਿਸ ਘਰ ਤੋਂ ਚੱਲਿਆ ਸੀ ਉਸੇ ਘਰ ਹੀ ਜਾ ਰਿਹਾ ਮੈਨੂੰ ਸਤਿਗੁਰਾਂ ਨੇ ਕਹਿਤਾ ਅੰਗਦ ਜੀ ਕਰਤਾਰਪੁਰ ਬਾਹਰ ਜੋਤੀ ਜੋਤ ਸਮਾ ਜਾਣਗੇ ਸਰੀਰਕ ਵਿਛੋੜਾ ਵੀ ਸੱਚੇ ਪਾਤਸ਼ਾਹ ਦੇ ਰਹੇ ਕਿਵੇਂ ਜੀਵਾਂਗੇ ਗੁਰੂ ਪਾਤਸ਼ਾਹ ਤੋਂ ਕਿਵੇਂ ਸਮਾਂ ਬਤੀਤ ਹੋਵੇਗਾ ਆਏ ਸਨਮਾਨਵੋ ਧਰਮ ਧਰਿਓ ਤਜ ਨਾਹੀ ਸਕੇ ਨਹਿ ਬਾਕ ਉਚਾਰੇ ਭਾਈ ਰਾਮ ਕੋਇਰ ਕਹਿੰਦੇ ਛੱਡ ਨਹੀਂ ਸੀ ਸਕਦੇ ਗੁਰੂ ਨੂੰ ਪਰ ਛੱਡਣਾ ਪਿਆ ਗੁਰੂ ਜੀ ਰੁਕਿਆ ਕਰਦੇ ਜਾਣਦੇ ਸਤਿਗੁਰੂ ਵੀ ਸੀ ਫਿਰ ਬਾਣੀ 'ਚ ਲਿਖਣਾ ਪਿਆ ਇਹੋ ਵਿਛੋੜਾ ਸਹਿ ਆਉਣਾ ਜਾਵੇ ਕਹਿੰਦੇ ਪੂਰੇ ਸਤਿਗੁਰੂ ਦਾ ਵਿਛੋੜਾ ਸਹਿਆ ਨਹੀਂ ਜਾਂਦਾ ਉਹ ਦੁਨੀਆ ਤੋਂ ਵਿਛੜ ਕੇ ਤੇ ਬੰਦਾ ਖੁਸ਼ੀ ਬਹੁਤ ਹੁੰਦਾ ਵੇਖੋ ਕਦੇ ਪਰਖ ਲਏ ਸਮਾਜ ਦੇ ਪ੍ਰੇਮ ਦੀਆਂ ਗੱਲਾਂ ਕਰਨ ਵਾਲੇ ਰਿਸ਼ਤਿਆਂ ਦੀਆਂ ਗੱਲਾਂ ਕਰਨ ਵਾਲੇ ਉਹ ਕਹਿੰਦੇ ਬਾਬਾ ਰਿਸ਼ਤੇ ਨੂੰ ਗਹਿਣਾ ਜੁੜਾ ਦੇ ਯਾਰ ਹੱਸੇ ਪਰ ਉੱਥੇ ਗੁਰੂ ਅੰਗਦ ਦੇ ਮਹਾਰਾਜ ਗੁਰੂ ਨਾਨਕ ਤੋਂ ਇੱਕ ਪਲ ਵਿਛੜਨਾ ਨਹੀਂ ਸੀ ਚਾਹੁੰਦੇ ਪਰ ਹੁਕਮ ਮੰਨ ਕੇ ਸਤ ਬਚਨ ਕਹਿ ਕੇ ਆਪਣੇ ਨਗਰ ਨੂੰ ਚੱਲੇ ਕਹਿੰਦੇ ਅੱਧਾ ਰਸਤਾ ਲੰਘੇ ਰਾਤ ਕਿਤੇ ਬਤੀਤ ਕੀਤੀ ਸੁੱਤੇ ਨਹੀਂ ਰਾਤ ਚੰਕੜਾ ਮਾਰ ਕੇ ਬੈਠੇ ਰਹਿੰਦੇ ਆ ਹਰ ਵੇਲੇ ਅੱਖਾਂ ਸਾਹਮਣੇ ਗੁਰੂ ਨਾਨਕ ਦੱਸੇ ਹੀ ਤੇ ਪ੍ਰੇਮ ਦੀ ਅਵਸਥਾ ਬੰਦੇ ਨੂੰ ਕਮਲਿਆਂ ਕਰ ਦਿੰਦੀ ਹੈ ਝਲਾ ਕਰ ਛੱਡਦੀ ਹੈ ਨਾ ਦਿਨ ਦਾ ਪਤਾ ਲੱਗੇ ਨਾ ਰਾਤ ਦਾ ਪਤਾ ਲੱਗੇ ਨਾ ਧੁੱਪ ਦਾ ਪਤਾ ਲੱਗੇ ਨਾ ਛਾਂ ਦਾ ਪਤਾ ਲੱਗੇ ਨਾ ਲੱਗੇ ਭੁੱਖ ਤੇ ਨਾ ਲੱਗੇ ਪਿਆਸ ਤੇ ਨਾ ਆਵੇ ਨੀਂਦ ਨੌ ਨਿਸ਼ਾਨੀਆਂ ਨੇ ਪਏ ਨੌ ਦੀਆਂ ਨਾਉ ਗੁਰੂ ਅੰਗਦ ਦੇ ਪਾਤਸ਼ਾਹ ਨੇ ਆ ਗਈ ਭੁੱਖ ਨਹੀਂ ਲੱਗਦੀ ਪਿਆਸ ਨਹੀਂ ਲੱਗਦੀ ਸਰੀਰ ਏਦਾਂ ਲੱਗਦਾ ਜਿਵੇਂ ਟੁੱਟ ਗਿਆ ਹੋਵੇ ਸਰੀਰ ਵਿੱਚੋਂ ਜਿਵੇਂ ਰੂਹ ਨਿਕਲ ਗਈ ਹੋਵੇ ਹੋਏ ਬਿਦਾ ਤਤਕਾਲ ਚਲੇ ਨਿਜ ਗ੍ਰਾਮ ਖਡੂਰ ਕੇ ਪੰਥ ਪਧਾਰੇ ਚਲਦੇ ਚਲਦੇ ਆਪਣੇ ਨਗਰ ਖਡੂਰ ਸਾਹਿਬ ਆ ਗਏ ਪਿੰਡੋਂ ਬਾਹਰ ਹੀ ਬਹਿ ਗਏ ਸੋਚਦੇ ਆ ਇਹ ਨਗਰ ਛੱਡ ਗੁਰੂ ਕੋਲ ਆਇਆ ਸੀ ਗੁਰੂ ਨੇ ਵੀ ਤੋੜਨਾ ਕਿੱਥੇ ਜਾ ਕਿਹਨੂੰ ਮਿਲਣਾ ਪਿੰਡ ਜਾ ਕੇ ਮੈਨੂੰ ਚੰਗਾ ਕੋਈ ਨਹੀਂ ਲੱਗਣਾ ਕਿਉਂ ਇਹ ਅਵਸਥਾ ਹੈ ਜੀ ਅਵਸਥਾ ਤੁਹਾਡੀ ਅਵਸਥਾ ਜਦੋਂ ਬੰਦਗੀ ਵਾਲੀ ਹੋ ਜਾਏ ਤਾਂ ਤੁਹਾਨੂੰ ਸ਼ੋਰ ਸ਼ਰਾਬਾ ਦੁਨਿਆਵੀ ਲੋਕ ਚੰਗੇ ਨਹੀਂ ਲੱਗਣਗੇ ਫਿਰ ਆ ਜਿੰਨੀਆਂ ਫਾਰਮੈਲਿਟੀਆਂ ਜਿਹੜੀਆਂ ਦੁਨੀਆ ਦੀਆਂ ਇੰਟਰਨੈਟ ਦੀਆਂ ਇਹਨਾਂ ਤੋਂ ਬੰਦਾ ਦੂਰ ਹੋਣ ਲੱਗ ਪੈਂਦਾ ਜਿਹੜਾ ਅੰਦਰੋਂ ਸੁਖੀ ਹੋ ਜਾਏ ਦੁਖੀ ਬੰਦੇ ਦੀ ਨਿਸ਼ਾਨੀ ਹੈ ਉਹ 24 ਘੰਟੇ ਇੰਟਰਨੈਟ 'ਤੇ ਰਹੂ 24 ਘੰਟੇ ਉਹਨੂੰ ਹੁੰਦਾ ਕੁਝ ਵਧੀਆ ਦੇਖ ਲਾਂ ਕਿਤੇ ਹੱਸ ਲਵਾਂ ਕਿਸੇ ਨਾਲ ਗੱਲ ਕਰ ਲਵਾਂ ਕੋਈ ਸਕੂਨ ਮਿਲ ਜਾਵੇ ਪਰ ਹੁੰਦਾ ਕੀ ਜਿੰਨਾ ਜਿੰਨਾ ਇਸ ਦੁਨੀਆਂ 'ਚ ਖੋਈ ਜਾਂਦਾ ਉਹਨਾਂ ਪਰੇਸ਼ਾਨ ਦੁਖੀ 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 ਹੋਈ ਜਾਂਦਾ ਲੋਕਾਂ ਨੂੰ ਵੇਖ ਵੇਖ ਦੁਖੀ ਹੋਈ ਜਾਂਦਾ ਗੁਰੂ ਅੰਗਦ ਦੇ ਬਾਅਦ ਮੈਂ ਸੋਚਿਆ ਵੀ ਮੈਨੂੰ ਪਿੰਡ 'ਤੇ ਜਾਣਾ ਘਰ ਜਾਵਾਂਗੇ ਪਰਿਵਾਰ ਹੈ ਪੁੱਛਣਗੇ
ਅੱਖਾਂ 'ਚ ਨੀਂਦ ਕਿਉਂ ਆਈ? ਤੁਸੀਂ ਤਾਂ ਹੱਸਦੇ ਗਏ ਸੀ, ਬਰਾਗੀ ਕਿਉਂ? ਗੁਲਾਮ ਦੁਨੀਆ ਫੇਸ ਨਹੀਂ ਕਰ ਪਾ ਰਹੇ, ਅੰਦਰ ਇੰਨਾ ਜੁੜ ਗਿਆ। ਆਵਤ ਹੈ ਚਿੱਤ ਮੈਂ ਚਿੱਤਵੰਤ, ਸ੍ਰੀ ਗੁਰੂ ਸੁਭਾਉ ਕਿਰਪਾਲ। ਬੜੇ ਕਿਰਪਾਲੂ ਸੁਭਾਅ ਦੇ ਨੇ ਗੁਰੂ ਅੰਗਦ ਦੇਵ ਮਹਾਰਾਜ। ਮਨ ਵਿੱਚ ਫੈਸਲਾ ਕਰ ਲਿਆ ਵੀ ਘਰੇ ਨਹੀਂ ਜਾਣਾ, ਨਹੀਂ ਜਾਣਾ, ਮਨ ਉਦਾਸ ਬੜਾ ਸੀ ਵੀ ਜਾਈਏ ਕਿੱਥੇ। ਪਰ ਗੁਰੂ ਪਾਤਸ਼ਾਹ ਦਾ ਹੁਕਮ ਆ ਵੀ ਖਡੂਰ ਸਾਹਿਬ ਜਾਓ, ਪਿੰਡ ਜਾਓ ਆਪਣੇ, ਪਿੰਡ ਛੱਡਿਆ ਵੀ ਨਹੀਂ ਜਾ ਸਕਦਾ। ਸੱਜਣ ਦਾ ਹੁਕਮ ਹੈ, ਉਹਨੇ ਜਿਹੜੀ ਰਜਾ 'ਚ ਰਹਿਣ ਨੂੰ ਆਖੀ ਆ ਉੱਥੇ ਰਹਿਣਾ ਹੀ ਤੇ ਪੈਂਦਾ। ਇਹੀ ਤੇ ਖੁਸ਼ੀ ਆ। ਗੁਰੂ ਪਾਤਸ਼ਾਹ ਨੇ ਕਿਹਾ ਖਡੂਰ ਸਾਹਿਬ ਵਸੋ, ਰਹਿਣਾ ਖਡੂਰ ਸਾਹਿਬ ਹੈ, ਪਰ ਰਹਿਣ ਨੂੰ ਚਿੱਤ ਨਹੀਂ ਕਰਦਾ। ਈਨ ਪੈ ਜਾਲ ਪਛਾਣਤ ਕਾਲ ਕੋ, ਸੇਵਕ ਕੇ ਬਸ ਪ੍ਰੇਮ ਬਿਸਰਲ। ਮਾਨੀ ਮਨ ਲਾਂਭੇ ਦਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ, ਆ ਵਿਛੋੜਨ ਤੋਂ ਪਹਿਲਾਂ ਦੇ ਮਾਰ ਦਿੰਦੇ ਜਿਹਨਾਂ ਨੇ। ਕਿਉਂ ਵਿਛੋੜਾ ਦਿੱਤਾ, ਕਿਉਂ ਕਰਵਾਇਆ? ਪਤਾ ਮੈਨੂੰ ਤੁਸੀਂ ਜੋਤੀ ਜੋਤ ਸਮਾਜੋਗੇ, ਇਸ ਲਈ ਭੇਜਿਆ ਕਿ ਮੇਰਾ ਪਿਆਰਾ ਮੇਰੇ ਸਰੀਰ ਦਾ ਵਿਛੋੜਾ ਨਹੀਂ ਝੱਲ ਸਕਦਾ, ਦੁੱਖ ਲੱਗੇਗਾ, ਬਹੁਤ ਦਰਦ ਹੋਵੇਗਾ। ਆਪਣੇ ਆਪ ਨਾਲ ਗੱਲਾਂ ਕਰਦੇ, ਇਹ ਅਵਸਥਾ ਨਾਮ ਜਪਿਆਂ ਤੋਂ ਗੁਰੂ ਦੇ ਪ੍ਰੇਮ ਵਿੱਚ ਭੇਜਿਆਂ ਤੋਂ ਹੁੰਦੀ ਹੈ। ਅਤੇ ਮੈਂ ਵੇਖੇ ਨਹੀਂ ਗੁਰੂ ਬਾਣੀ ਪੜ੍ਹਦੇ ਇਕੱਲੇ ਪੈ ਗਏ, ਵਾਹਿਗੁਰੂ ਨਾਲ ਗੱਲਾਂ ਕਰਦੇ ਵੇਖੇ ਰੱਬ ਦੇ ਪਿਆਰ, ਉਹ ਵੀ ਹੈਗੇ ਅਤੇ ਉਹ ਵੀ ਹੈਗੇ ਆ ਜਿਹੜੇ ਸਵੇਰ ਦੀਆਂ ਚੁਗਲੀਆਂ ਸ਼ਾਮ ਨੂੰ ਅਤੇ ਸ਼ਾਮ ਦੀਆਂ ਸਵੇਰੇ ਕਰਦੇ ਆ। ਸਤਨਾਮ ਡੇਟਾ ਟ੍ਰਾਂਸਫਰ ਨਾ ਹੋਵੇ, ਪਰ ਗੁਰੂ ਅੰਗਦ ਦੇਵ ਹਰ ਵੇਲੇ ਜਪਜੀ ਦਾ ਜਾਪ ਕਰਦੇ, ਹਰ ਵੇਲੇ ਜਪਜੀ ਸਾਹਿਬ ਪੜ੍ਹਦੇ, ਹਰ ਵੇਲੇ ਗਾਈ ਜਾਂਦੇ ਪੜ੍ਹੀ ਜਾਂਦੇ, ਜਦਕਿ ਜਪਜੀ ਸਾਹਿਬ ਦੀ ਤਰਤੀਬ ਗੁਰੂ ਅੰਗਦ ਦੇਵ ਜਾਂਦੇ, ਗੁਰੂ ਨਾਨਕ ਸਾਹਿਬ ਦੇ ਸ਼ਬਦ, ਸਤਿਗੁਰਾਂ ਦੀਆਂ ਯਾਦਾਂ, ਸਤਿਗੁਰਾਂ ਦੇ ਜੋਸ਼, ਸਤਿਗੁਰਾਂ ਦੀਆਂ ਆਵਾਜ਼ਾਂ ਕੰਨਾਂ ਵਿੱਚ ਗੂੰਜਦੀਆਂ ਹਨ। ਚਾਹਤ ਹੈ ਪ੍ਰਸਥਾਨ ਬੇਕੁੰਠ ਕੋ, ਮੋਹੇ ਬੜਾਈ ਦੇ ਕੀਨ ਨਰਲ। ਬਾਕੀ ਕਹਿੰਦੇ ਆਪਣੇ ਆਪ ਨੂੰ, ਕਹਿੰਦੇ ਮਨਾ ਤੈਨੂੰ ਟਾਲਤਾ ਮਰਦ ਨੇ, ਤੈਨੂੰ ਗੁਰਗੱਦੀ ਦੇ ਕੇ ਇੱਕ ਪਾਸੇ ਕਰਤਾ ਵਿਛੜਨਾ ਚਾਹੁੰਦੇ ਆ, ਜੋ ਕਿ ਜੋਤ ਸਮਾਉਣਾ ਚਾਹੁੰਦੇ। ਪਾਤਸ਼ਾਹ ਕਿਹੜਾ ਮੈਂ ਗੁਨਾਹ ਕਰ ਲਿਆ, ਉੱਤਮ ਸਮੇਂ ਵੀ ਕੋਲ ਨਾ ਰਹਿਣ ਦਿੱਤਾ। ਖੁਸ਼ਾ ਲਗਾਉ ਜਿਹੜੇ ਗੁਰੂ ਦੇ ਆਸ਼ਿਕ ਸੀ ਉਹ ਤੇ ਤੱਤੀਆਂ ਤਲੀਆਂ ਤੇ ਬੈਠੇ, ਆਰਿਆਂ ਥੱਲੇ ਚੀਰੇ ਗਏ, ਰੰਬੀਆਂ ਨਾਲ ਖੋਪਰ ਲਵਾ ਕੇ ਬੰਦ ਬੰਦ ਕਟਾ ਕੇ, ਸਾਡੇ ਤੋਂ ਹੈ ਕੋਈ ਕਟਾ ਲੂ ਕੋਈ, ਸਾਨੂੰ ਤੇ ਕੋਈ ਗੁਰਦੁਆਰੇ ਹੋਏ ਕਹਿ ਦੇ ਅਸੀਂ ਗੁਰਦੁਆਰਾ ਬਦਲ ਦਈਦਾ, ਕਟਕੜਾ ਹੋਏ ਉੱਥੇ ਪ੍ਰਬੰਧਕ ਜਾਂਦੇ ਆ, ਇਹ ਕਿਹੜੀ ਸਿੱਖੀ ਦੀ ਗੱਲ। ਪਰ ਗੁਰੂ ਅੰਗਦ ਦੇਵ ਜੀ ਉਸਾ ਕਰਦੇ ਪਾਤਸ਼ਾਹ, ਇੰਨੀ ਕੁ ਆਗਿਆ ਦੇ ਦਿੰਦੇ, ਜੇ ਮੁਕਰ ਕੋਲੇ ਖੜੇ ਸੀ, ਸੰਗਤਾਂ ਕੋਲੇ ਖੜੀਆਂ ਸੀ, ਮੈਂ ਅੰਤਮ ਦੀ ਰਾਤ ਤੇ ਕਰ ਲੈਂਦਾ, ਕਿਉਂ ਦੂਰ ਕੀਤਾ ਏ ਸੰਕਟ ਭਯੋਗ ਕੋ ਮੋਹਿ ਬਦਿਓ, ਬਸ ਨਹੀਂ ਚਲੇ ਤਿੰਨ ਕੀ ਬਚਨਾਲ। ਪਾਤਸ਼ਾਹ ਮੇਰਾ ਵਸ ਨਹੀਂ ਚੱਲਦਾ, ਉਦੋਂ ਤੇ ਮੈਂ ਇੱਕ ਵਾਰੀ ਮਰਨਾ ਸੀ, ਹੁਣ ਤੇ ਮੈਂ ਪਲ ਪਲ ਮਰਨਾ ਤੁਹਾਡੇ, ਇਹ ਸੋਚਦਾ ਰਹਿਣਾ, ਕਾਦੋ ਖਬਰ ਆ ਜਾਣੀ ਹੈ। ਮੌਤ ਨਾਲੋਂ ਮੌਤ ਦਾ ਡਰ ਵੱਡਾ, ਵਿਛੜਨ ਦੇ ਨਾਲੋਂ ਵਿਛੋੜੇ ਦਾ ਖਿਆਲ ਵੱਡਾ। ਵਿਛੜ ਤੇ ਕਿੱਦਾਂ ਜਾਣਾ ਹੀ ਹੈ, ਪਰ ਹਰ ਪਲ ਵਿਛੜ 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 ਸੁਣ ਸੁਣ ਕੇ ਡਰ ਲੱਗਦਾ। ਗੁਰੂ ਅੰਗਦ ਦੇਵ ਮਰਦੇ ਕਹਿੰਦੇ ਪਾਤਸ਼ਾਹ, ਵਿਛੋੜਾ ਵਿਛੋੜਾ ਕਰ ਰਿਹਾ ਮੈਂ ਅੰਦਰ ਨੂੰ ਟੁੱਟ ਰਿਹਾ, ਕਿਵੇਂ ਤੁਹਾਡੇ ਤੋਂ ਦੂਰ ਹੋ ਕੇ ਵਸਾਂ, ਹੁਣ ਤੇ ਜਿਉਣਾ ਹੀ ਭੁੱਲ ਗਿਆ। ਖੁਸ਼ਾ ਦੇ ਨਾਮ ਅੱਗੇ ਜਿਉਣਾ ਸੀ ਤੇਰੀ ਸੰਗਤ ਵਿੱਚ ਪਾਤਸ਼ਾਹ, ਤੇਰੇ ਅੱਗੇ ਪਿੱਛੇ ਭੱਜੇ, ਤੁਹਾਡਾ ਹੁਕਮ ਕਰ ਕਦ ਮੈਂ ਜਾਵਾਂ ਰਾਵੀ ਤੇ ਜਲ ਲੈ ਕੇ ਆਵਾਂ, ਕਦ ਲੰਗਰ ਲੈ ਕੇ ਆਵਾਂ, ਕਦ ਭੋਜਨ ਲੈ ਕੇ ਆਵਾਂ, ਇਹ ਸੋਚ ਕੇ ਰੋ ਪਏ ਤਾਂ ਕੌਣ ਕਹੇਗਾ ਪ੍ਰਸ਼ਾਦਾ ਲੈ ਕੇ ਆ। ਗੁਰੂ ਨਾਨਕ ਪਾਤਸ਼ਾਹ ਉਹਨਾਂ ਵਾਸ ਮਾਰਿਆ, ਜੋ ਸੁੱਖ ਤੇਰੇ ਚਰਨਾਂ ਦੇ ਵਿੱਚ ਸੀ ਉਹ ਕਿੱਥੇ ਮਿਲੇਗਾ। ਸ੍ਰੀ ਗੁਰ ਅੰਗਦ ਬੀਚ ਖਡੂਰ ਕੇ,
आए परवेश पए निज ठाई। सतगुरु सच्चे पातशाह नगर खडूर विच आ गए पर घर ना आए। खडूर साहब नगर अज भी छोटा रही है, उदो भी छोटा सी, उदो लोग बहुत बुरे वसते सी, पर कुछ लोग इन्ने चंगे सी जिहड़े गुरु अंगद देव महाराज नाल पहिलां चाले ते जांदे होंदे सी, चंगे वाले हुंदे आ, पर ज्यादातर बुरे लोगों का संग सी। बस उन्होंने मन सच्चे पातशाह ने मन च सोचा भी मैं घर जाण नालों ओ सामने खेतां च कच्चा कोठा किसी का तूड़ी वाला उत्थे उन्होंने बह जाऊँ पुछणगे भी भाई गुरु साहब कोलों आए हो, किसी नूं नहीं पता दिल च की है, तुसीं हसदे फिरदे हो, कोई जाण सकदा तुहाडा दिल की। जब तुसीं अपने कमरे विच कल्ले बैठोगे तुसीं उदों जाणोगे यार सारी दुनिया अगे पिछे सारा दिन मेरे नाल हुंदी है, रात वेले तो सजना मेरा बस कोई थोड़ा नहीं है, यही समझो यही सोचो, फिर दुनिया की समझ आती है कि बंदिया रात को सौन वेले जे कला ना तो जिंदगी कला ही है, भावे शरीर करके तेरे को चार सुते हो दुखी तो तू हाँ करो, बड़िया चीजा असं अपने आप नहीं दस सकते, अपने परिवार नाल शेयर नहीं कर सकते, मित्र नहीं कर सकते, कला ही ना सू खबर है ये को गल की अगे गुरु ये करती बुरा मनाओ कि बंद ने वेख्या वो ना जो कच्चा कोठा से एक खैरिया के जिमीदार से मेहमान बड़े आदर बड़े प्रेम च गुरु अंगद देव महाराज पढ़ाते हैं उम्र छोटे आ उन्होंने घरों से जी बीबी वह नाम से बीबी भराई वो गुरु अंगद देव महाराज को रब मानती सी रब पता से भी यह गुरु नानक की संगत करके ही गुरु नानक मेरे को ऐसा लोग घट हो गई बाकी नहीं सी कोई पछाण मर्द ने सोचा भी घर जाने नाल उन्होंने कोठे जाके बह जाइए किसी को पता नहीं लगना मौन तरे नहीं कौन मिले बिच पौन थरे पिख माई पराए मन ही मन सोचा मैनू कोई बुलावे ना मैं मौन रखा मैं कला रहा यह कद होएगा जितन तुहानू किसी नाल प्रेम हो गया चलो दुनियावी हो गए रब नाल हो गए किसी देवते नाल हो गए किसी चंगी रूह नाल हो गए तुहानू लगू मैं किसी नाल बोला ना किसी की सजा सवरा किसी को बैठा ना किसी खुशी में नचा गावा ना चिंती नहीं करता जा वो दिल की करता है इकले बैठे शांति एकाग्रता अलोनेस इकलिया तो जे थोड़े जीवन में बदलाव आना शुरू हो गया ना गुरु ना जुड़ के तो इकले रहना पसंद होता समझो गुरु नानक साहब की कृपा हो गई नहीं तो बंदा खलारे से फसया हो कोई कहता इधर आ जा करा दे कोई कहता उठे जा समझ ही है नहीं जिंदगी जो मर्द ने की फैसला लिया असं चुप रहना किसी ना बोलना नहीं तो किसी को मिलना नहीं आखो सतना हूँ जमाना होर है हूँ जे किसी ने रोटी नहीं खाधी बंदा स्टेटस पाँदा है अज मैं भुख नहीं सारे रिश्तेदार हाँ भाई की हो गया क्यों नहीं खाधी वो भी तो बेचारे पूछते भी यार पूछ लो कि कल मूँह बिंगा करी पर दलाने भी नहीं पूछा माड़ी जी को गल हो जाए आम हो गया जी मतलब जिंदगी जिंदगी नहीं है जिंदगी टंडोरा बनी गई है पिटीशन लोग भी हट जाते कहते यार यह तो रोज का ही काम है रोटी खानी है कल ही खानी तथा भी असं अच जमाना ही है बंदा दुखी है अरे वेरी सैड अलोनली वेखदा दुनिया के मैं उदास बड़ा तो जे कहते खुश हो उत्थे पायो मेरे वर्गा कोई किस्मत वाला नहीं हैप्पीनैस बहुत खुश आई वेरी हैप्पी सवेरे हैप्पी हैप्पी पाया हों शाम को कहना सर दुखी हाँ की करोगे ये तो हाल है धुप चढ़ गई लैंटर ला पिया बर्फ पै गई ठंड ला दी ठर गया साड़ी हालत ऐसी है पर जिन्हें अंदर प्रेम आना वो इकले रहना चाहते हैं सादगी के कपड़े पाते हैं जग की परवाह नहीं करते एक रब सच्चे की परवाह करते क्योंकि दुनिया उस कनैक्शन वीक करती है डिसकनैक्शन करती है साढ़ा तो कनैक्शन है कोई नहीं सौखे वाईफाई तो
ਜਿਹਦੇ ਕੋਲ ਗਏ ਹੋ, ਜਿਹਦੇ ਨਾਲ ਲੱਗੇ ਗੱਲੀ, ਉਸੇ ਨਾਲ ਉੱਠ ਚੱਲੀ, ਸਾਡੀ ਤੇ ਹਾਲਤ ਆ ਇਹ। ਪਰ ਜਿਨ੍ਹਾਂ ਦੀ ਪ੍ਰੀਤ ਉਸ ਸੱਚੇ ਵਾਹਿਗੁਰੂ ਸੱਚੇ ਪਿਆਰੇ ਨਾਲ ਜੁੜੀ ਆ, ਉਹਨਾਂ ਨੂੰ ਕੋਈ ਨਹੀਂ ਭਾਉਂਦਾ ਉਹਦੇ ਤੋਂ ਬਿਨਾਂ। ਗੁਰੂ ਅੰਗਦ ਦੇ ਮਹਾਰਾਜ ਕਹਿੰਦੇ ਚੁੱਪ ਚਾਪ ਉਸ ਕੱਚੇ ਕੋਠੇ ਵੱਲ ਚੱਲੇ, ਕਹਿੰਦੇ ਖੇਤਾਂ ਤੋਂ ਚੱਲੀ ਸੀ ਬੀਬੀ ਭਰਾਈ ਮਾਤਾ ਭਰਾਈ, ਵੇਖਿਆ ਕਹਿੰਦੇ ਲੈਣਾ ਜੀ ਕੀ ਹੋਇਆ, ਉਦਾਸ ਨਹੀਂ ਬੋਲੇ, ਚੁੱਪ ਕਰਕੇ ਕੱਚੇ ਕੋਠੇ ਚਾ ਕੇ ਬਹਿ ਗਏ, ਅੱਖਾਂ ਭਰੀਆਂ ਹੋਈਆਂ। ਦੇਖੋ ਰੋਣਾ ਦਰਿਆ ਵੀ ਹੁੰਦਾ ਕਿ ਵਿਰਾਗ ਹੁੰਦਾ, ਅੱਖਾਂ ਚੋਂ ਇੰਨਾ ਛਾਲ ਹੁੰਦਾ ਲੱਗਿਆ ਜਿਵੇਂ ਮੋਟਰਾਂ ਦੇ ਕੱਚੇ ਕੋਠੇ ਹੁੰਦੇ। ਮਾਤਾ ਭਰਾਈ ਰਸਤੇ 'ਚ ਮੁੜ ਕੇ ਗਈ ਕਿ ਸਾਰੀ ਜ਼ਿੰਦਗੀ ਹੱਸਣ ਵਾਲਾ ਚਿਹਰਾ ਅੱਜ ਇਕੱਲਾ ਉਦਾਸ ਕਿਉਂ ਹੈ। ਉਹਨੇ ਬਾਹਰ ਖੜ ਕੇ ਵੇਖਿਆ, ਮੈਂ ਕਹਿੰਦਾ ਧੰਨ ਹੋਣੀ ਉਹ ਮਾਈ ਭਰਾਈ ਜਿਹਨੇ ਉਸ ਰੱਬ ਨੂੰ ਪਛਾਣ ਲਿਆ। ਕਹਿੰਦੇ ਆਵਾਜ਼ ਸੁਣੀ ਅੰਦਰੋਂ ਬਰਾਤ ਦੀ ਆਵਾਜ਼ ਆਵੇ, ਰੋਣ ਦੀ ਆਵਾਜ਼ ਆਵੇ, ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਇੰਨੀ ਪ੍ਰੀਤ ਹੋ ਗਈ। ਗੁਰੂ ਕਹਿੰਦੇ ਮਾਂ ਮਨ ਭਰੇ ਨਹੀਂ ਬੈਠੀ, ਇੱਕ ਚਿੱਤ ਕਰੇ ਦਰਵਾਜ਼ਾ ਤੋੜਦੇ ਆ, ਦਰਵਾਜ਼ਾ ਖੋਲਦੇ ਆ, ਫਿਰ ਸੋਚਦੀ ਹੈ ਮਨ ਅਰਦਾਸ ਹੈ ਗੁਰੂ ਟੁੱਟ ਗਏ, ਗੁਰੂ ਕਦੂਰ ਆ ਗਿਆ, ਵਿਛੋੜਾ ਗਿਆ, ਕਿਉਂਕਿ ਰੱਜੀ ਰੂਹ ਸੀ ਮਾਤਾ ਭਾਈ ਮਹਿਮੇ ਦੀ ਪਤਨੀ ਅੰਤਾਂ ਦੀ ਬੰਦਗੀ ਵਾਲੀ ਔਰਤ। ਕਹਿੰਦੀ ਉਹਨੇ ਨਾ ਫਿਰ ਦਰਵਾਜ਼ਾ ਖੜਕਾਇਆ, ਮਰਦ ਨੇ ਨਹੀਂ ਖੋਲਿਆ। ਗੁਰੂ ਅੰਗਦ ਦੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਵਿਰਾਗ ਵਿੱਚ ਇਕੱਲੇ ਚੌਂਕੜਾ ਲਾ ਕੇ ਬੈਠ ਗਏ। ਜਟ ਸੀ ਗੁਰ ਨਾਨਕ ਕੀ ਸੁਧ ਕੌਣ ਸਥਾਨ ਤਗੇ ਸੁਖਦਾਈ। ਮਾਤਾ ਭਰਾਈ ਨੇ ਵੀ ਮਨ ਚ ਸੋਚਿਆ ਵੀ ਮੈਂ ਵਾਪਸ ਨਹੀਂ ਜਾਣਾ ਜਦੋਂ ਤੱਕ ਨਹੀਂ ਦੱਸਦੇ। ਇਹ ਹੁੰਦੀ ਹਮਦਰਦੀ ਯਾਰ, ਸਾਨੂੰ ਬੜੇ ਹਮਦਰਦ ਮਿਲਦੇ ਜ਼ਿੰਦਗੀ, ਸਵੇਰੇ ਹਾਲ ਪੁੱਛਦੇ, ਸ਼ਾਮੀ ਬੋਲਦੇ ਹੀ ਬਲਦੇ ਆ ਨਾ ਸਾਰੇ। ਇਹ ਮਿੱਤਰ ਥੋੜ੍ਹੀ ਨੇ, ਇਹਦੇ ਤਮਾਸ਼ਗੀ ਲੋਕ ਨੇ, ਦੂਰ ਰਹੋ ਇਹਨਾਂ, ਬੜੇ ਮਿਲਣਗੇ ਤੁਹਾਨੂੰ। ਮਹੀਨੇ ਕੁ ਬਾਅਦ ਕੰਮ ਹੋਊ ਫੋਨ ਕਰਕੇ, ਹੋਰ ਜੀ ਪਰਿਵਾਰ ਕਿਵੇਂ ਹੈ, ਵੀ ਭਾਈ ਪਰਸੋਂ ਚੌਥੇ 15 ਦਿਨ ਹੋ ਗਏ, ਪਹਿਲਾਂ ਤੈਨੂੰ ਪਰਿਵਾਰ ਦਾ ਫਿਕਰ ਵੀ ਅੱਜ ਜ਼ਿਆਦਾ ਹੈ, 2 ਮਿੰਟ ਬਾਅਦ ਦੇਖਿਓ ਧਿਆਨ ਰੱਖਿਓ ਉਹਨੂੰ ਹਾਲ ਚਾਲ ਪੁੱਛਦਾ ਵੀ ਕੰਮ ਦਊ ਕੋਈ। ਉਹਦੇ ਕਹਿੰਦਾ ਜਿਹੜਾ ਫਲਾਣਾ ਕੰਮ ਅਸੀਂ ਕਰ ਦੋਗੇ। ਹੁਣ ਮੈਂ ਇਹ ਚੀਜ਼ਾਂ ਸਾਰੀਆਂ ਸਮਝ ਗਿਆ, ਵੇਖ ਵੇਖ ਦੁਨੀਆਦਾਰੀ, ਮੈਂ ਪੁੱਛਦਾ ਤਾਂ ਵੀ ਕੰਮ ਦੱਸ ਯਾਰ, ਬਾਕੀ ਗੱਲਾਂ ਸਾਰੇ ਠੀਕ ਮੁੱਦੇ ਤੇ ਆ, ਪੀਂਘਾਂ ਨਾ ਪਾਓ। ਬੰਦਾ ਕੱਚਾ ਜਿਹਾ ਹੋ ਜਾਂਦਾ, ਕਹਿੰਦਾ ਹਾਂ ਭਾਈ ਯਾਰ ਕੰਮ ਵੀ ਸੀ, ਫਲਾਣੀ ਚੀਜ਼ ਚਾਹੀਦੀ ਸੀ, ਚੀਜ਼ਾਂ ਹੀ ਚਾਹੀਦੀਆਂ ਨੇ। ਇੱਕ ਦੁਨਿਆਵੀ ਤੰਗੀਆ ਕਲਾਮ ਹੈ, ਹਾਂਜੀ ਕੀ ਹਾਲ ਹੈ, ਬਾਲ ਬੱਚੇ ਪਰਿਵਾਰ ਠੀਕ ਹੈ ਜੀ, ਦਿਨੋਂ ਕੌਣ ਪੁੱਛਦਾ, ਪੁੱਛਦਾ ਕੋਈ, ਕਹਿ ਦਿਓ ਵੀ ਯਾਰ ਮੈਂ ਬਿਮਾਰ ਹਾਂ, 10,000 ਚਾਹੀਦਾ ਜੇ ਮੁੜ ਕੇ ਫੋਨ ਕੀਤਾ, ਜੇ ਲੱਭ ਵੀ ਜਾਏ ਉਹ ਤੁਹਾਡਾ ਹਮਦਰਦ। ਪਰ ਜਿਹਨਾਂ ਨੂੰ ਤੁਹਾਡੇ ਨਾਲ ਹਮਦਰਦੀ ਹੈ ਉਹ ਵੇਖਣਗੇ ਤੂੰ ਦੁਖੀ ਕਿਉਂ ਹੈ। ਮਾਤਾ ਭਰਾਈ ਦਰਵਾਜ਼ਾ ਖਿਲਾਇਆ, ਹੋਰ ਬੈਠੇ ਪਿੰਡ ਦੇ ਬਜ਼ੁਰਗ ਮਾਤਾ, ਕਹਿੰਦੇ ਵੀ ਲੈਣੇ ਆ, ਉਹਨਾਂ ਨੂੰ ਨਹੀਂ ਪਤਾ ਗੁਰਗੱਦੀ ਇਹਨਾਂ ਕੋਲ ਆ ਗਈ, ਇਹ ਗੁਰੂ ਅੰਗਦ ਨੇ ਪ੍ਰੀਤ ਕਿੱਡੀ ਵੱਡੀ। ਦੇਖੋ ਬਜ਼ੁਰਗ ਬਜ਼ੁਰਗ ਹੀ ਹੁੰਦੇ, ਭਾਵੇਂ ਤੁਸੀਂ ਜਿਹੜੇ ਮਰਜ਼ੀ ਹੁੰਦੇ ਤੇ ਬਹਿ ਜਾਓ, ਚੰਗਾ ਲੱਗਦਾ ਜਦੋਂ ਉਹ ਵੇ ਕਹਿ ਕੇ ਰੋਂਦੇ ਆ ਨਾ ਲੈ ਕੇ। ਕਹਿੰਦੇ ਗੁਰੂ ਨਾਨਕ ਸਾਹਿਬ ਮਾਰੇ ਕਿਵੇਂ ਨੇ, ਸੰਗਤ ਕਰਕੇ ਆਏ ਤੁਸੀਂ, ਸਾਧੂ ਕਿਹੜੇ ਹਨ, ਕਰਤਾਰਪੁਰ ਸਾਹਿਬ ਤੁਸੀਂ ਛੱਡ ਕੇ ਕਿਉਂ ਆ ਗਏ, ਉਸ ਮਾਤਾ ਦੇ ਪਿਆਰ ਭਰੇ ਸ਼ਬਦ ਹਨ। ਕਿਉਂ ਤੁਮ ਕੋਠਰੇ ਆਣ ਥਰੇ ਮਨ ਭੰਗ ਹੈ ਮੁਖ ਨਾ ਬਿਕਸਾਈ। ਮਾਤਾ ਚੜ੍ਹਦੀ ਕਲਾ ਚ ਨੇ ਗੁਰੂ ਨਾਨਕ, ਮਾਤਾ ਕਹਿੰਦੀ ਨਹੀਂ ਪੁੱਤਰਾ, ਰੋ ਕਿਉਂ ਰਿਹਾ, ਉਦਾਸ ਕਿਉਂ ਹੈ, ਚੁੱਪ ਚੁੱਪ ਕਿਉਂ ਹੈ। ਉਹ ਮਹਿਲਾਂ ਵਿੱਚ ਰਹਿਣ ਵਾਲੇ ਆ, ਗੁਰੂ ਦੀ ਸੰਗਤ ਕਰਨ ਵਾਲੇ ਆ, ਕੱਚੇ ਕੋਠੇ ਚ ਕੱਲਾ ਕਿਉਂ ਆਖੋ ਸਤਨਾਮ, ਉਹ ਤੇ ਜਦ ਤੱਕ ਦੱਸਦਾ ਨਹੀਂ ਮੈਂ ਨਹੀਂ ਜਾਣਾ। ਗੁਰੂ ਅੰਗਦ ਦੇ ਪੁੱਛਦੇ ਆ ਮਾਤਾ ਭਰਾਈ ਵੀ ਸਮਾਂ ਸਮਾਪਤ ਹੋ ਗਿਆ ਜੀ, ਜਿਵੇਂ ਸਾਹਿਬ ਕਿਰਪਾ ਕਰਨਗੇ ਕੱਲ੍ਹ ਦੇ ਪ੍ਰਸੰਗਾਂ 'ਚ ਆਨੰਦ ਮਾਣਾਂਗੇ। ਵਾਹਿਗੁਰੂ ਵਾਹਿਗੁਰੂ।